जस टीवी देख रहे हो तुसी, मैं केपी सिंह तुहाडा स्वागत करता हाँ। फतेहवीर 2 साल का मासूम सीगा, चला गया जन्मदिन ते, ना कोई इंसाफ मिलिया, ना किसी ने वो मुशक्कत की जिस नाल फतेहवीर का जन्मदिन मनाया जा सके। 6 दिन बाद पता लग्या कि फतेहवीर नहीं रहा। जो डॉक्टर है उन्होंने तो पहले ही सोच लिया सीगा इन्ने दिन मासूम नहीं कट सकता था, पर बहुत सारे सवाल अपने पिछे फतेहवीर छड़ गया, जिस नाल असी भी शर्मसार हाँ कि असी उस फतेहवीर को बचाने के लिए कुछ नहीं कर सके। उस सिस्टम पर भी सवाल है, जिहड़ा सिस्टम है जिहड़ा फतेहवीर को बचा नहीं सकया गया। ये सारे सवाल है जिहड़े सियासत इल्जाम तराशियां करती पई है, पर सियासत जवाबदेही वाली कदों होवेगी। सवाल जिहड़ा पूछा जाना लाजमी हैगा, फतेह की मौत तो बाद असी सिख्या की हैगा, फतेह की मौत तो बाद होवेगा की? सवाल जिहड़ा पूछना लाजमी हैगा, फतेह का गुनहगार कौन है? सवाल बड़ा सवाल इको इस चर्चा के पूछा जाएगा, फतेह की मौत के नाल मुल्क विच होर की मर गया, इस सवाल से चर्चा करांगे। पैनल साडा मौजूद हैगा, उन्होंने तुहाडा तारुफ करा रहे हैं, सतिंदर सिंह बैंस सीनियर पत्रकार ने, बैंस साहब तुहाडा बहुत स्वागत है। दर्शन औलख एक्टर ने, प्रोड्यूसर ने, तो इतने सोशल एक्टिविस्ट के तौर पर साडा मौजूद रहन के। औलख साहब तुहाडा बहुत स्वागत है। डॉक्टर विक्रम बेदी बच्चों के माहर ने, बच्चों की बीमारियों बारे चंगी तरह जानते हैं, बच्चों किवें बचाया जा सकता है, बच्चों को साह की दिक्कत आती है, बच्चों को जो योजी पोजिशन होंगी है उतो उत्थे की राहत पहुँचाई जा सकती है, डॉक्टर विक्रम बेदी तो समझने की कोशिश करेंगे। डॉक्टर साहब थोड़ा बहुत स्वागत है। प्रोफेसर मनजीत सिंह पोलिटिकल एनालिस्ट के तौर पर साडा मौजूद रहन के, प्रोफेसर मनजीत सिंह तो समझने की कोशिश करा, सियासत को असी सद्या नहीं गा क्योंकि सियासत ने इल्जाम तराशियों के विचारे सारा समा बर्बाद करना सी, इस करके सियासत को अं सद्या नहीं दिता गया। प्रोफेसर मनजीत सिंह थोड़ा बहुत स्वागत है, तुहाडे तों समझने की कोशिश करा, सियासत है जी साड़ी नैतिकता कित्थे गई है। सब तो पहला सवाल बैंस साहब तुहानू करना चाहूँगा। बैंस साहब अज पहली बार आ शायद बड़े सालों के कि मैं पत्रकारों भी रोंदिया देखिया जो रिपोर्टिंग कर रहे थे, तो ये जो सा सिस्टम है उन रोना नहीं आता, शर्म नहीं आती? देखो ये बहुत ही एक मैं समझता घिनौना जिहड़ा जुर्म हैगा सरकार वालों जिहड़ा कीता गया है, क्योंकि ये जिहड़ा बच्चा है वो एक मौत होना एक परमात्मा के हाथ हैगा, और जो भी इंसीडेंट होया बड़ा अनफोर्चुनेट होया, पर उसका एक जो मैसेज वो छड़ के गया एक बहुत बड़ा जिहड़ा वो साडी सोसाइटी दे वास्ते कि असी किन्नी बच्चों के प्रति या अपने लोगों के प्रति सुहरदा सरकार का जिहड़ा सिस्टम है वो इन्ना ज़्यादा एडमिनिस्ट्रेशन फेलियर सीगा, ये टोटली एक्सपोज हुई है सरकार, ना कोई मंत्री ना कोई संतरी तो ना मुख्यमंत्री, कोई बंदा जिहड़ा आ पहले घट्टो घट 2 दिन तो किसी नूं इस गल की सूह नहीं सी कि इत्थे हो की रहा है, और जाके 4th दिन जाके जिहड़ी एडमिनिस्ट्रेशन जदों बहुत सारे टीवी चैनलों ने इहदे उत्ते दिखाना शुरू कर लिया, उदों एडमिनिस्ट्रेशन लग्या कि कोई मामला सीरीयस हैगा, तो उदों जाके सारे हरकत च आया, पर उदों तक बहुत लेट हो चुका सी। और मैं समझदा कि एक बहुत वड्डा जिहड़ा एक्सपोजर होया है और लोगों के विच एक जागरूकता आई है सरकार दे जिहड़े इस रोइए दे प्रति जिहड़ी रोस जागिया है, और तुसीं देखो सड़कां दे उत्ते लोग उतरे है और सड़कों के उत्ते प्रोटेस्ट हो रहा मुहारे, बहुत सारे जिहड़े NGOs क्योंकि इनवॉल्व सके बच्चे नूं करन दे वास्ते, जिहड़ा सब तो वड्डा इहदे च उत्थे लूप होल रहा है उत्थे इह सीगा कि कोई सुपरविजन नहीं सी ना कोई लीडरशिप सी, सो आप मुहारे जिहड़ा ਉਹ ਕੀਤਾ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਰਕਾਰੀ ਸਿਸਟਮ ਦੇ ਲਈ ਜ਼ਿੰਦਗੀ ਕਿੰਨੀ ਸਸਤੀ ਹੈ। ਹਾਂ ਸਰਕਾਰੀ ਸਿਸਟਮ ਲਈ ਦੇਖੋ ਸਰਕਾਰ ਨੇ ਕੋਈ ਸੀਰੀਅਸ ਲਿਆ ਹੀ ਨਹੀਂ, ਹਾਲਾਂਕਿ ਬਾਹਰਲੇ ਦੇਸ਼ਾਂ 'ਚ ਬੜੇ ਵਾਰੀ ਅਸੀਂ ਇਦਾਂ ਦੇ ਗੱਲਾਂ ਸੁਣਦੇ ਹਾਂ ਔਰ ਦੇਖਦੇ ਹਾਂ ਕਿ ਉੱਥੇ ਬੱਚਿਆਂ ਦੇ ਪ੍ਰਤੀ ਇੰਨੇ ਜ਼ਿਆਦਾ ਸੰਵੇਦਨਸ਼ੀਲ ਨੇ ਉੱਥੋਂ ਦੇ ਲੋਕ ਉੱਥੋਂ ਦੇ ਪ੍ਰਸ਼ਾਸਨ ਕਿ ਸੜਕ ਕ੍ਰੋਸ ਕਰਨ ਲੱਗਿਆ ਵੀ ਉੱਥੇ ਮਤਲਬ ਜੇ ਕੋਈ ਬੱਚਾ ਕਿਤੇ ਸਕੂਲ ਦੇ ਕੋਲ ਹੈਗੇ ਉੱਥੇ ਸਾਰਾ ਟ੍ਰੈਫਿਕ ਰੁਕਦਾ ਆ, ਅਤੇ ਸਾਡੇ ਇੱਥੇ ਕੀ ਹੈ ਸਾਡੇ ਉੱਪਰ ਝਾੜਨ ਤੱਕ ਜਾਂਦੇ ਨੇ, ਸੋ ਉਹੀ ਸਿਸਟਮ ਜਿਹੜੀ ਸਾਡੀ ਮੈਂਟੈਲਿਟੀ ਹੈ ਉਹ ਇੱਕ ਸਿਸਟਮ ਦੇ ਸਾਡੇ ਵਿੱਚ ਹੈਗੀ ਆ, ਉਹ ਸਰਕਾਰ ਜਿਹੜੀ ਐਕਸਪੋਜ਼ ਹੋਈ ਹੈ ਸਰਕਾਰ ਨੂੰ ਦੇਖੋ ਪੋਲੀਟਿਕਸ ਦੇ ਵਿੱਚ ਇੰਟਰਸਟ ਹੈਗਾ, ਆਪਸ ਦੇ ਵਿੱਚ ਹੁਣ ਤੁਸੀਂ ਦੇਖਿਆ ਹੋਣਾ ਜਿਹੜਾ ਵਿਵਾਦ ਚੱਲ ਰਿਹਾ ਸਰਕਾਰ ਦੇ ਵਿੱਚ, ਕੋਈ ਮੰਤਰੀਆਂ ਨੂੰ ਕੱਢਿਆ ਜਾ ਰਿਹਾ, ਕੋਈ ਕਿਸੇ ਦੇ ਵਿਭਾਗ ਬਦਲੇ ਜਾ ਰਿਹਾ, ਉਹਨਾਂ ਦੇ ਵਿੱਚ ਦਿਲਚਸਪੀ ਇਹਨਾਂ ਦੀ ਬਹੁਤ ਜ਼ਿਆਦਾ ਹੈ, ਪਰ ਜਿੱਥੋਂ ਤੱਕ ਲੋਕਾਂ ਦੇ ਪ੍ਰਤੀ ਸੰਵੇਦਨਸ਼ੀਲ ਹੋਣ ਦੀ ਗੱਲ ਹੈ ਉੱਥੇ ਆ ਕੇ ਟੋਟਲ ਫੇਲਿਓਰ ਹੈਗਾ, ਔਰ ਮੈਂ ਸਮਝਦਾ ਕਿ ਇੱਕ ਥੱਪੜ ਹੈਗਾ ਸਰਕਾਰ ਦੇ ਮੂੰਹ ਦੇ ਉੱਤੇ
और शर्म होनी चाहिए जी सरकार नूं। मैं मतलब तुसी कह रहे पत्रकार रोए ने, सारे लोग जड़े इस नाल जुड़े हुए थे, जड़े टीवी से देख रहे थे, जड़े पिछले कुछ दिनों पढ़ रहे लगातार, बड़े भावुक होए पे हो दर्शन औलख साहब, भावुक होना लाजमी है, पर भावुक होने काम चलेगा केपी जी? इस तरह सब तो पहला तो मैं कहूँ बड़ा ही मदभागा तो अफसोस जनक काम जिहड़ा होया है। एक एडा छोटा बच्चा तो उहदी चलो पेरेंट्स की भी गलती कह सकते हैं आपां, क्योंकि उन्होंने थोड़ा उन्हें संभालिया नहीं, किस तरह डिग्गिया की माहौल सी उत्थे। दूजा जिहड़े बंदे बोर करते पहला की हुंदा सी केपी जी, शायद तुसीं भी पंजाब चों ही सारा कुछ देखिया, जदों बोर करते सी ते चार बोरियां उहदे आसे पासे कुंटल कुंटल दीयां बोरियां मिट्टी दीयां भर के ते इक बोर दे उत्ते रखते सी कि तां जो कोई भी उहदे ते घटना ना घट सके, तो बोरी माड़ा बंदा चक भी नहीं सकता सी उहनूं। तो ये चीज़ां दीयां जिहड़ी अवेयरनैस सी उह बहुत जरूरी है। जिहड़े अज हुण जाम लग्गिया सड़क ते, जाम अगर पहले दिन ही लाए जांदे ते मैनूं लगदा फतेहवीर दी जिंदगी बच सकदी सी, क्योंकि बच्चे दे विच इक पावर हुंदी है, बच्चा जिहड़ा हैगा उह उहदे अंदर आम बंदे नाल ज़्यादा पावर हुंदी है, तो उहनूं बचाया जा सकदा सी। बहुत ही अफसोसजनक काम होया ते बट नैचुरल जिथे सारे लोग रो रहे उत्थे मेरा भी सवेरे मन रोया ये देख के सारा कुछ। तो के पी जी बाहरले मुल्कां दे विच 2017 की घटना, एक अमेरिका दे विच एक लेडी ने कार दे विच अपनी बच्चियां नूं बंद करके शॉपिंग ते चली गई सी, ते वो दोनों बच्चियां दी डैथ हो गई सी हीट करके, ते उस लेडी नूं 40 साल की कैद हुई है। टैक्सस दे विच एक घटना हुई सी, नैट दे उत्ते तुसीं पढ़ सकते हो, उहदे बारे में पाया भी फेसबुक ते। ते साडे इत्थे शरेआम बच्ची का रेप कर दिंदा स्कूल की गड्डी का ड्राइवर, जिहड़ा बच्चे नूं लैके जा रहा स्कूल की गड्डी का ड्राइवर शराब पी के सारी बस दे बच्चे मार दिंदा, सका भरा सका मामा सका प्यो बच्चे का रेप कर दिंदा, हाँ जी माँ बच्चा समैश नहर च छाल मार दिंदी है, हाँ जी किसी भी जगह बच्चे दे उत्ते कोई गड्डी चढ़ा दिंदा। इत्थे कदे भी इस तरह का कोई कानून नहीं बनिया, ਉੱਥੇ ਜਿਹੜੀ ਘਟਨਾ ਹੁੰਦੀ ਉਸ ਬੱਚੇ ਦੇ ਨਾਂ ਤੇ ਇੱਥੇ ਹੈ ਔਲਖ ਸਾਹਿਬ ਕਾਨੂੰਨ ਹੈ, ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਵੀ ਹੈਗੀਆਂ, ਪਰ ਅਸੀਂ ਉਹਨੂੰ ਫੋਲੋ ਨਹੀਂ ਕਰਦੇ। ਨਹੀਂ ਸਰ, ਮੈਂ ਜਿਹੜੀ ਬੇਨਤੀ ਕਰ ਰਿਹਾ ਕਿ ਵੀ ਜੀ ਉਹ ਇਹ ਹੈ ਵੀ ਉਸ ਬੱਚਿਆਂ ਦੇ ਨਾਂ ਤੇ ਉੱਥੇ ਅਮਰੀਕਾ 'ਚ ਕਾਨੂੰਨ ਬਣ ਗਿਆ ਸੀ ਵੀ ਅੱਜ ਤੋਂ ਬਾਅਦ ਕੋਈ ਗੱਡੀ 'ਚ ਬੰਦਾ ਬੱਚੇ ਬੰਦ ਨਹੀਂ ਕਰੇਗਾ ਆਪ। ਪਰ ਇੱਥੇ ਦੇਖੋ ਪਹਿਲਾਂ ਵੀ ਘਟਨਾ ਹੋ ਚੁੱਕੀਆਂ ਨੇ ਇਹ ਬੋਰ 'ਚ ਡਿੱਗਣ ਵਾਲੇ ਬੱਚੇ ਦੀਆਂ, ਪਰ ਅੱਜ ਤੱਕ ਕੋਈ ਕਾਨੂੰਨ ਨਹੀਂ ਬਣਿਆ ਵੀ ਜਿਹੜੇ ਬੰਦੇ ਬੋਰ ਕਰਦੇ ਉਹਨਾਂ 'ਤੇ ਸਖਤੀ ਹੋਵੇ। ਪੇਰੈਂਟਸ ਦੀ ਤੁਸੀਂ ਦੇਖੋ ਇੱਕ ਫੋਟੋ ਵਾਇਰਲ ਹੋ ਰਹੀ ਹੈ, ਛੋਟੇ 4-5 ਬੱਚੇ ਇੱਕ ਬਿਜਲੀ ਦੇ ਮੀਟਰ ਕੋਲ ਜਾ ਕੇ ਉਹਨੂੰ ਖੋਲ੍ਹ ਕੇ ਖੜੇ ਨੇ, ਸ਼ਾਇਦ ਤੁਸੀਂ ਵੀ ਦੇਖੀ ਹੋਵੇ ਨੈੱਟ ਤੇ ਕਿਸੇ ਪਿੰਡ ਦੇ ਵਿੱਚ, ਤੇ ਮਤਲਬ ਇਸ ਤਰ੍ਹਾਂ ਦੀ ਕੋਈ ਅਵੇਅਰਨੈਸ ਨਹੀਂ ਹੈ। ਅਵੇਅਰਨੈਸ ਨਹੀਂ ਹੈਗੀ, ਹਾਂਜੀ ਬਿਲਕੁਲ। ਡਾਕਟਰ ਵਿਕਰਮ ਬੇਦੀ, ਦਵਾਵਾਂ ਸਾਰਿਆਂ ਨੇ ਕੀਤੀਆਂ ਹੈਗੀਆਂ, ਪਰ ਤੁਹਾਡੀ ਸਾਇੰਸ ਕੀ ਕਹਿੰਦੀ ਹੈਗੀ ਹੈ ਕਿ ਜੇ ਬੱਚਾ ਬੋਰਵੈਲ ਵਿੱਚ ਡਿੱਗਿਆ ਸੀਗਾ, ਜਿਵੇਂ ਬੋਰੀ ਦੇ ਨਾਲ ਉਹ ਡਿੱਗਿਆ ਸੀਗਾ, ਉਹ ਕਿੰਨੇ ਘੰਟੇ ਤੱਕ ਜੀਵਤ ਰਹਿ ਸਕਦਾ? ਰਿਪੋਰਟ ਤਾਂ ਪੋਸਟਮਾਰਟਮ ਰਿਪੋਰਟ ਤਾਂ ਕੁਛ ਹੋਰ ਕਹਿ ਰਹੀ ਹੈ। ਦੇਖੋ ਬੜਾ ਇਟਸ ਅ ਵੈਰੀ ਡਿਫੀਕਲਟ ਕੁਐਸਚਨ ਆਨਸਰ ਕਰਨ ਲਈ, ਡਿਪੈਂਡ ਕਰਦਾ ਹੈ ਕਿ ਕੀ ਸਿਚੁਏਸ਼ਨ ਹੈ ਉਸ ਟਾਈਮ, ਅੰਦਰ ਆਕਸੀਜਨ ਕੋਨਸਨਟ੍ਰੇਸ਼ਨ ਕਿੰਨੀ ਹੈ, ਬੇਬੀ ਦੀ ਲੰਗ ਐਕਸਪੈਂਸ਼ਨ ਨੂੰ ਜਗ੍ਹਾ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ, ਜੇ ਬੋਰਵੈਲ ਸਾਡਾ ਇੰਨਾ ਨੈਰੋ ਹੈ ਜਾਂ ਇੰਨਾ ਵਾਈਡ ਹੈ ਕਿ ਸਾਨੂੰ ਥੋੜ੍ਹੀ ਬਰੀਦਿੰਗ ਦੀ ਸਪੇਸ ਮਿਲ ਰਹੀ ਹੈ, ਪਲੱਸ ਉਹਦੀ ਡੈਪਥ ਇੰਨੀ ਰਹਿੰਦੀ ਹੈ ਕਿ ਉੱਥੇ ਥੱਲੇ ਆਕਸੀਜਨ ਕੋਨਸਨਟ੍ਰੇਸ਼ਨ ਇਜ਼ ਵੈਰੀ ਲੈਸ। ਅਤੇ ਬੇਸਿਕਲੀ ਇਹਦੇ ਲਈ ਸਾਨੂੰ ਰੈਪਿਡ ਐਕਸ਼ਨ ਟੀਮ ਚਾਹੀਦੀ ਹੁੰਦੀ ਹੈ, ਬੇਬੀ ਨੇ ਸਾਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਦੇਣਾ ਹੈ, ਐਂਡ ਇਸ ਵਾਰੀ ਆਪਾਂ ਕਾਫੀ ਲੇਟ ਹੋ ਗਏ। ਮੈਂ ਸਭ ਦੇ ਰਿਐਕਸ਼ਨ, ਮੇਰੀ ਫੀਲਿੰਗਸ ਵੀ ਸੇਮ ਹੀ ਹੈ, ਆਰਜ ਇਜ਼ ਅ ਰਿਐਕਟਿਵ ਸੋਸਾਇਟੀ, ਆਪਾਂ ਰਿਐਕਟ ਕਰਦੇ ਹਾਂ। ਨਾਓ ਮੈਡੀਕਲੀ ਕੀ ਕੁਛ ਹੋ ਸਕਦਾ ਸੀ ਜੇ ਸਾਡੀ ਟ੍ਰੇਨਿੰਗਸ ਹੀ ਇੱਦਾਂ ਹੋਣ, ਜਿਵੇਂ ਸਾਡੀ MBBS ਵਿੱਚ ਟ੍ਰੇਨਿੰਗਸ ਹੁੰਦੀ ਹੈ ਕਿ ਸਾਨੂੰ ਐਵਰੀ ਵਰਸ ਕੇਸ ਸਿਨਾਰੀਓ ਨਾਲ ਸਾਨੂੰ ਸਿਮੂਲੇਸ਼ਨ ਕਰਕੇ ਆਪਾਂ ਉਹਨੂੰ ਦੇਖਦੇ ਹਾਂ ਕਿ ਆਪਾਂ ਉਹਨੂੰ ਕਿਵੇਂ ਬੈਟਰ ਕਰੀਏ। ਸੋ ਦੋਜ਼ ਆਰ ਮੈਡੀਕਲ ਡਰਿਲਸ ਜਿਹੜੀ ਹੁੰਦੀ ਹੈ, ਇੱਦਾਂ ਦੀ ਡਰਿਲਸ ਵੀ ਹੋਣੀ ਚਾਹੀਦੀ ਹੈ। ਸਪੋਜ਼ ਕੋਈ ਆਕਸੀਜਨ ਪਾਈਪ ਜਿਹੜੀ ਥੱਲੇ ਜਾ ਸਕਦੀ ਸੀ ਜਸਟ ਟੂ ਬਾਏ ਟਾਈਮ, ਉਹ ਇੱਦਾਂ ਦੇ ਮੈਡੀਕਲ ਆਕਸੀਜਨ ਪਹੁੰਚਾਈ ਜਾ ਰਹੀ ਸੀਗੀ, ਪਹੁੰਚਾਈ ਜਾ ਰਹੀ ਸੀ ਆਕਸੀਜਨ, ਬਟ ਇਟ ਵਾਜ਼ ਨਾਟ ਇਨਫ, ਇਟ ਵਾਜ਼ ਨਾਟ ਕੁਇਕ ਇਨਫ। ਸੋ ਇਹੀ ਹੈ ਕਿ ਜਦ ਇੰਨਾ ਥੱਲੇ ਆਪਾਂ ਡੈਪਥ ਵਿੱਚ ਚਲੇ ਜਾਂਦੇ, ਚਾਂਸਿਸ ਆਰ ਵੈਰੀ ਲੈਸ। ਠੀਕ ਹੈ, ਇੱਕ ਛੋਟਾ ਜਿਹਾ ਬ੍ਰੇਕ ਲੈਣਾ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਸਰਕਾਰਾਂ ਜ਼ਿੰਦਗੀ ਲਈ ਵੀ ਜੁਗਾੜ ਲਾਉਂਦੀਆਂ ਕੀ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਸਵਾਲ ਪੁੱਛਣਾ ਜ਼ਰੂਰ ਹੈ।
ਆਪਾਂ ਲਿਖ ਅਸੀਂ ਇੱਕੋ ਪੁੱਛ ਰਹੇ ਹਾਂ, ਫਤਿਹ ਦੀ ਮੌਤ ਦੇ ਨਾਲ ਮੁਲਕ 'ਚ ਹੋਰ ਕੀ ਮਰ ਗਿਆ? ਪ੍ਰਸਮ ਅਜੀਤ ਸਿੰਘ, ਇਹ ਸਵਾਲ ਦਾ ਜਵਾਬ ਹੈਗਾ ਤਾਂ ਮੈਨੂੰ ਦੇ ਦਿਓ, ਫਤਿਹ ਦੀ ਮੌਤ ਦੇ ਨਾਲ ਮੁਲਕ 'ਚ ਕੀ ਮਰ ਗਿਆ? ਦੇਖੋ, ਪਹਿਲਾਂ ਵੀ ਕੋਈ ਬਹੁਤਾ ਆਮ ਪਬਲਿਕ ਦੇ ਲੈਵਲ 'ਤੇ ਤਾਂ ਜੀਵਤ ਸੀਗਾ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਆ, ਜੇ ਕੋਈ ਵੱਡੇ ਬੰਦੇ ਦੇ ਛਿੱਕ ਵੀ ਆਉਂਦੀ ਆ ਤਾਂ ਉਹ ਸਾਰੀ ਅਗਲੇ ਦਿਨ ਵੱਡੀ ਖਬਰ ਹੁੰਦੀ ਹੈ, ਪ੍ਰਾਈਮ ਮਿਨਿਸਟਰ ਕੀ ਕਰ ਰਹੇ ਆ, ਕੋਈ ਮਿਨਿਸਟਰ ਆ ਉਹ ਕੀ ਕਰ ਰਹੇ ਆ। ਇਸ ਵੇਲੇ ਹਰ ਬੰਦਾ ਜਿਹੜਾ ਵੀ ਟੀ ਵੀ 'ਤੇ ਆਉਂਦਾ ਉਹ ਚੀਫ ਮਿਨਿਸਟਰ ਬਾਰੇ ਜਾਣਦਾ ਕਿ ਉਹ ਕਿੱਥੇ ਬੈਠੇ ਹੋਏ ਆ, ਉਹ ਕਿਹਦੇ ਨਾਲ ਆ, ਇਹੋ ਜਿਹੀਆਂ ਗੱਲਾਂ 'ਤੇ ਸਾਰ। ਇੱਕ ਗਰੀਬ ਦੇ ਘਰ ਸ਼ਾਮ ਨੂੰ ਚੁੱਲ੍ਹਾ ਜਿਹੜਾ ਜਲਦਾ ਕਿ ਨਹੀਂ ਜਲਦਾ, ਉਹਦਾ ਕੀ ਹੋ ਰਿਹਾ, ਉਹਨੂੰ ਰੁਜ਼ਗਾਰ ਮਿਲਿਆ ਕਿ ਨਹੀਂ ਮਿਲਿਆ, ਕਿਹਦੇ ਨਾਲ ਕਿੰਨੇ ਰੇਪ ਹੋ ਗਏ, ਕਿਹਦੇ ਨਾਲ ਕਿੰਨੀ ਬੇਇਨਸਾਫੀ, ਕਿੰਨੀਆਂ ਔਰਤਾਂ ਦੀ ਹਸਬੈਂਡ ਜਿਹੜੇ ਆ ਦਾਰੂ ਪੀ ਕੇ ਨਸ਼ੇ ਕਰਕੇ ਪਟਾਈ ਕਰ ਰਹੇ ਆ, ਬਿਲਕੁਲ ਜਿਵੇਂ ਔਲਖ ਸਾਹਿਬ ਨੇ ਗਿਣਤੀ ਕੀਤੀ, ਉਹ ਲੋੜ ਨਹੀਂ। ਮੈਨੂੰ ਸਾਨੂੰ ਵੀ ਇਸ ਗੱਲ ਦਾ ਰੋਜ਼ ਦੁੱਖ ਹੁੰਦਾ ਕਿ ਮਾਵਾਂ ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਨਹਿਰਾਂ 'ਚ ਛਾਲਾਂ ਮਾਰਦੀਆਂ, ਕਿਸਾਨ ਜਿਹੜਾ ਕਿਹੜੇ ਹਾਲਾਤ ਵਿੱਚ ਆਪਣਾ ਆਤਮ ਹੱਤਿਆ ਕਰਦਾ ਹੋਊ, ਪਿਛਲਿਆਂ ਦਾ ਕੀ ਬਣਿਆ। ਆ ਜਿਹੜੀ ਪਿੱਛੇ ਵੀਰਪਾਲ ਇਲੈਕਸ਼ਨ 'ਚ ਖੜੀ ਸੀ, ਇਹ ਲੋਕਾਂ ਨੂੰ ਜਾਗਰੂਕ ਕਰਨ ਲਈ ਕਿ ਸਾਡੀ ਕੋਈ ਸੁਣਦਾ ਨਹੀਂ ਬਾਅਦ ਵਿੱਚ ਕੀ ਹਾਲਤ ਹੁੰਦੀ ਹੈਗੀ। ਇਹ ਦੋ ਅਲੱਗ ਕਿਸਮ ਦੇ ਸੰਸਾਰ ਬਣ ਗਏ ਆ। ਇੱਕ ਸੰਸਾਰ ਉਹ ਜਿਹੜਾ ਸੱਤਾ ਦੇ ਨਸ਼ੇ ਦੇ ਵਿੱਚ ਹਮੇਸ਼ਾ ਲੁਪਤ ਰਹਿੰਦਾ, ਉਹਨੂੰ ਹਮੇਸ਼ਾ ਉਹੀ ਆ, ਅਤੇ ਉਹ ਇੰਨਾ ਉਸ ਨਸ਼ੇ ਦੇ ਵਿੱਚ ਨਸ਼ੇੜੀ ਹੋ ਗਿਆ ਕਿ ਉਹਨਾਂ ਨੂੰ ਬਾਕੀ ਸਾਰੀ ਦੁਨੀਆ ਦਿਖਦੀ ਨਹੀਂ। ਦੂਜੇ ਪਾਸੇ ਇਹ ਹੈ ਕਿ ਉਹ ਆਪਣੇ ਹੀ ਜੀਵਨ ਦੇ ਵਿੱਚ ਇੰਨਾ ਜ਼ਿਆਦਾ ਰੋਜ਼ਮਰ੍ਹਾ ਦੇ ਸਟਰਗਲ ਦੇ ਵਿੱਚ ਹੈਗੇ ਆ ਕਿ ਉਹਨਾਂ ਨੂੰ ਇੱਕ ਅਲੱਗ ਦੁਨੀਆ ਦੇ ਵਿੱਚ ਪੂਰਾ ਦੇਖਿਆ ਜਾਂਦਾ, ਅਤੇ ਜਿਹੜੀ ਦੁਨੀਆ ਦੇ ਹੱਥ ਉਹ ਆਪਣੀ ਚਾਬੀ ਫੜਾਉਂਦੇ ਆ, ਰਾਜਨੀਤਿਕ ਲੋਕਾਂ ਦੇ ਹੱਥ ਵੋਟਾਂ ਪਾ ਕੇ ਲੀਡਰ ਬਣਾਉਂਦੇ, ਸਾਰਾ ਕੁਝ ਕਰਦੇ, ਉਹਨਾਂ ਨੂੰ ਉਹ ਕੋਈ ਐਡਰੈਸ ਉਹ ਨਹੀਂ, ਉਹਨਾਂ ਲਈ ਉਹ ਸਿਰਫ ਨੰਬਰ ਹੈਗੇ ਆ। ਇੰਨੀਆਂ ਇਸ ਜਾਤੀ ਦੇ ਇੰਨੇ ਨੰਬਰ ਹੈਗੇ ਆ, ਇਸ ਧਰਮ ਦੇ ਇੰਨੇ ਨੰਬਰ ਹੈਗੇ ਆ, ਇਸ ਉਹ ਜਦੋਂ ਉਹਨਾਂ ਦੀ ਕੋਈ ਇਹੋ ਜਿਹੀ ਟ੍ਰੈਜਡੀ ਵੀ ਹੁੰਦੀ ਹੈ ਤਾਂ ਉਹਦੇ 'ਚ ਵੀ ਉਹ ਨੰਬਰ ਹੀ ਆਉਂਦੇ ਆ, ਨਾ ਨਹੀਂ ਆਉਂਦੇ ਹੈਗੇ। ਇੱਕ ਪਾਸੇ ਇਹ ਜਿਹੜਾ ਵਖਰੇਵਾਂ ਆ ਕਿ ਸੰਵਿਧਾਨ ਦੇ ਵਿੱਚ ਤਾਂ ਇਹੋ ਜਿਹਾ ਕੁਛ ਨਹੀਂ ਦਿੱਤਾ, ਉੱਥੇ ਤਾਂ ਹਰ ਇਨਸਾਨ ਦੀ ਇੱਕ ਵੋਟ ਇੱਕ ਵੈਲਿਊ ਹੈਗੀ ਹੈ, ਔਰ ਹਰ ਆਦਮੀ ਦੇ ਅਲੱਗ ਅਲੱਗ ਕੰਮ ਆ, ਭਾਵੇਂ ਉਹ ਕੋਈ ਇੰਜੀਨੀਅਰ ਆ, ਭਾਵੇਂ ਉਹ ਫੈਕਟਰੀ ਦਾ ਵਰਕਰ ਆ, ਭਾਵੇਂ ਉਹ ਖੇਤ ਮਜ਼ਦੂਰ ਹੈਗਾ, ਸਾਰਿਆਂ ਦਾ ਕੰਮ ਕੰਮ ਆ। ਔਰ ਜੇ ਕੋਈ ਤਕੜੀ ਸੀ ਕਿਹਾ ਕਿ ਦੋ ਅਲੱਗ ਅਲੱਗ ਸੰਸਾਰ ਬਣ ਚੁੱਕੇ, ਬਿਲਕੁਲ ਉਹਦੇ 'ਚ ਉਹਦੇ ਲੋਕ ਜਿਹੜੇ ਉੱਥੇ ਖੜੇ ਸੀਗੇ ਉਹ ਇੱਕ ਸਵਾਲ ਪੁੱਛਦੇ ਪਏ ਆ ਵਾਰ ਵਾਰ, ਉਹ ਕਹਿੰਦੇ ਸੀਗੇ ਲੀਡਰਾਂ ਦਾ ਕੋਈ ਜਵਾਕ ਡਿੱਗਿਆ ਹੁੰਦਾ ਪਤਾ ਲੱਗ ਜਾਂਦਾ, ਸਾਰੀਆਂ ਇਹੀ ਗੱਲ ਸਾਰੀਆਂ ਤਕਨੀਕਾਂ ਆ ਜਾਂਦੀਆਂ, ਬਿਲਕੁਲ ਇਹੀ ਗੱਲ ਕਹਿ ਰਿਹਾ। ਮੈਂ ਵੀ ਇਹੀ ਕਹਿ ਰਿਹਾ ਕਿ ਦੇਸ਼ ਦੇ ਵਿੱਚ ਦੇਖੋ ਸਾਇੰਸ ਟੈਕਨੋਲੋਜੀ ਦੀ ਵੀ ਹਾਲਤ ਇਹ ਆ, ਸਾਇੰਸ ਟੈਕਨੋਲੋਜੀ ਬਹੁਤੀ ਜਿਹੜੀ ਆ ਉਹ ਮਿਲਟਰੀ ਅਤੇ ਡਿਫੈਂਸ ਵਿੱਚੋਂ ਗਰੋਅ ਕੀਤੀ ਹੈ, ਕਿ ਦੂਜਿਆਂ ਨੂੰ ਮਾਰਨਾ ਕਿਵੇਂ, ਬਚਾਉਣ ਵਾਲੀ ਤਾਂ ਟੈਕਨੋਲੋਜੀ ਕੋਈ ਗਰੋਅ ਕੀਤੀ ਨਹੀਂ। ਤੁਸੀਂ ਇੱਥੋਂ ਕੋਈ ਵੀ ਮਿਜ਼ਾਈਲ ਛੱਡੋ ਜਾ ਕੇ ਅਮਰੀਕਾ ਤੱਕ ਪਹੁੰਚਾ ਦਿੰਦੇ ਹਾਂ, ਤੁਸੀਂ ਇੱਥੋਂ ਸੈਟੇਲਾਈਟ ਛੱਡਦੇ ਹਾਂ ਅਤੇ ਸਾਰੀ ਆ ਜਿਹੜੇ ਟੀ ਵੀ ਦੇ ਸਿਗਨਲ ਕਿਸ ਤਰ੍ਹਾਂ ਆ ਰਹੇ ਆ, ਤੁਸੀਂ ਅਸਮਾਨ ਤੱਕ ਅਤੇ ਉੱਪਰ ਤੱਕ ਅਤੇ ਮਾਰਸ ਤੱਕ ਤਾਂ ਪਹੁੰਚ ਗਏ ਹਾਂ, ਜਿਹੜਾ ਇੱਕ 125 ਫੁੱਟ ਦੇ ਉੱਤੇ ਬੱਚਾ ਬੈਠਾ ਉਹ ਕੱਢਣ ਲਈ ਤੁਹਾਡੇ ਕੋਲ ਟੈਕਨੋਲੋਜੀ ਨਹੀਂ। ਕਿਉਂ? ਉੱਥੇ ਸਮਾਜ ਸੇਵਾ ਆ, ਉਹ ਜ਼ਿੰਮੇਵਾਰੀ ਦਾ ਕੰਮ ਆ, ਉਹ ਕਿਸੇ ਦੇ ਬਚਾਓ ਦਾ ਕੰਮ ਹੈ, ਕਿਸੇ ਨੂੰ ਮਾਰਨ ਦਾ ਕੰਮ ਨਹੀਂ। ਜੇ ਚੋਣਾਂ ਹੁੰਦੀਆਂ ਬਚਾ ਲਿਆ ਜਾਂਦਾ, ਇਹ ਸ਼ਾਇਦ ਬਿਲਕੁਲ ਹੀ ਕੋਈ ਹੋਰ ਐਟੀਟਿਊਡ, ਬਿਲਕੁਲ ਹੀ ਕੋਈ ਹੋਰ ਐਟੀਟਿਊਡ, ਚੋਣਾਂ ਹੁੰਦੀਆਂ ਬਚਾ ਲਿਆ ਜਾਂਦਾ ਫਿਰ ਫਤਿਹਵੀਰ। ਨਹੀਂ, ਇਹ ਤਾਂ ਬਾਰੇ ਤਾਂ ਚਲੋ ਮੈਂ ਇਸ ਤਰ੍ਹਾਂ ਨਹੀਂ ਇਸ ਗੱਲ ਨੂੰ ਲੈਂਦਾ, ਕਿਉਂਕਿ ਲੋਕ ਇਹ ਸਵਾਲ ਕਰਦੇ ਸਤਿੰਦਰ ਬੈਂਸ, ਮੈਂ ਲੋਕਾਂ ਦੇ ਸਵਾਲ ਲੈਣੇ ਆ ਸਰ, ਹੋਰ ਕੋਈ ਸਵਾਲ ਨਹੀਂ ਲੈਣਾ। ਕਿ ਚੋਣਾਂ ਹੁੰਦੀਆਂ ਚਲੋ ਥੋੜ੍ਹਾ ਜਿਹਾ ਪੋਲੀਟੀਸ਼ੀਅਨ ਐਕਟਿਵ ਹੁੰਦੇ, ਹੁਣ ਸਾਰੇ ਕੋਈ ਪਹਾੜਾਂ 'ਚ ਬੈਠੇ ਆ, ਉੱਥੇ ਆਪਣਾ ਹੋਲੀਡੇ ਕਰ ਰਹੇ ਆ, ਸੋ ਪੋਲੀਟਿਕਸ ਦੇ ਵਿੱਚ ਦੇਖੋ ਇਹਨਾਂ ਵਾਸਤੇ ਪੋਲੀਟਿਕਸ ਪਹਿਲਾਂ ਹੈਗੀ ਹੈ, ਲੋਕਾਂ ਲੋਕ ਹਿੱਤ ਨਹੀਂ ਹੈਗਾ। ਪੰਜਾਬ ਦੇ ਵਿੱਚ ਤਾਂ ਤੁਸੀਂ ਦੇਖੋ ਕਿੰਨੀ ਜ਼ਿਆਦਾ ਜਿਹੜੀ ਐਂਟੀ ਇਨਕੰਬੈਂਸੀ ਹੈ ਆਲਰੇਡੀ ਹੈਗੀ ਹੈ ਬਹੁਤ ਜ਼ਿਆਦਾ, ਕਿਉਂ ਇਸ ਕਰਕੇ ਹੈ ਕਿਉਂਕਿ ਸਾਡੀ ਨੋਨ ਗਵਰਨਮੈਂਸ ਜਿਹੜੀ ਹੈਗੀ ਆ ਉਹਦੇ ਕਰਕੇ ਸਾਰਾ ਕੁਝ ਚੱਲ ਰਿਹਾ। ਤੋ ਇਹ ਪਹਿਲੀ ਗੱਲ ਤਾਂ ਇਹ ਕਿ ਇਸ ਸਰਕਾਰ ਤੋਂ ਆਸ ਰੱਖਣੀ ਕਿ ਇਹ ਕੁਛ ਕਰੇਗੀ, ਇਹ ਆਪਣੇ ਆਪ ਦੇ ਵਿੱਚ ਬੜੀ ਗਲਤ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ ਓ ਪੀ ਸੋਨੀ ਦਾ ਤੁਸੀਂ ਬਿਆਨ ਸੁਣਿਆ ਹੋਣਾ ਹੈ, ਬਿਲਕੁਲ, ਕਿ ਉਹਨੇ ਕਿਹਾ ਕਿ ਜਿਹੜੀ ਬਿਊਰੋਕਰੇਸੀ ਹੈ ਉਹ ਭਾਰੂ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜਾ ਸਿਸਟਮ ਹੈ ਉਹ ਕਲੈਪਸ ਹੋ ਚੁੱਕਿਆ ਹੈ, ਜਿਹੜਾ ਪੋਲੀਟੀਕਲ ਜਿਹੜੀ ਵਿਲ ਹੈ ਉਹ ਖਤਮ ਹੋ ਚੁੱਕੀ ਹੈ, ਔਰ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜੀ ਗਰਾਊਂਡ ਲੈਵਲ ਦੇ ਉੱਤੇ ਜੇ ਤੁਸੀਂ ਸੋਚੋ ਕਿ ਉੱਥੇ ਕੋਈ ਉਹਦਾ ਅਸਰ ਨਹੀਂ ਪਹੁੰਚੇਗਾ, ਇਹ ਵੀ ਗਲਤ ਹੈ। ਹਰ ਇੱਕ ਚੀਜ਼ ਦਾ ਜਿਹੜਾ ਅਸਰ ਥੱਲੇ ਤੱਕ ਜਾਂਦਾ, ਪੋਲੀਟੀਸ਼ੀਅਨ ਜਿਹੜੇ ਆ ਉਹ ਆਪ ਫੈਡ ਅਪ ਹੋਏ ਹੋਏ ਨੇ, ਕਿਉਂਕਿ ਇੱਕ ਬਿਊਰੋਕਰੈਟ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਜਿਹੜਾ ਚਹਿਤਾ ਹੈ ਉਹ ਸਾਰੀ ਸਰਕਾਰ ਚੱਲ ਰਿਹਾ, ਈਵਨ ਮੰਤਰੀਆਂ ਨੂੰ ਉਹਦੇ ਤੋਂ ਟਾਈਮ ਲੈਣਾ ਪੈਂਦਾ ਮਿਲਣ ਵਾਸਤੇ। ਸੋ ਇਹ ਜਿਹੇ ਹਾਲਾਤ ਦੇ ਵਿੱਚ ਨੈਚੁਰਲੀ ਗਵਰਨੈਂਸ ਦਾ ਅਸਰ ਥੱਲੇ ਤੱਕ ਜਾਂਦਾ, ਔਰ ਜਿਹੜਾ ਡਿਪਟੀ ਕਮਿਸ਼ਨਰ ਦਾ ਰੋਲ ਹੈ ਖਾਸ ਤੌਰ 'ਤੇ ਉੱਥੇ, ਉਹ ਬਹੁਤ ਹੀ ਮੰਦਭਾਗਾ, ਉਹਨੇ ਮਾਫ਼ੀ ਮੰਗ ਰਿਹਾ, ਹਾਂ ਉਹ ਮਾਫ਼ੀ ਚਲੋ ਮੰਗ ਰਿਹਾ, ਅਫਸੋਸ ਜਤਾ ਰਿਹਾ, ਹਾਂ ਦੋ ਦਿਨ ਉੱਥੇ ਵੜਿਆ ਨਹੀਂ ਆਇਆ ਜਾ ਕੇ, ਉੱਥੇ ਇੱਕ ਤਹਿਸੀਲਦਾਰ ਅਤੇ ਐਸ ਡੀ ਐਮ ਸੀਗੇ, ਲੇਡੀ ਉਹ ਜ਼ਰੂਰ ਆਉਂਦੀਆਂ ਰਹੀਆਂ ਉੱਥੇ, ਅਤੇ ਚੌਥੇ ਦਿਨ ਜਾ ਕੇ ਇਹਨੇ ਡੀ ਸੀ ਨੇ ਉੱਥੇ ਜਾ ਕੇ ਥੋੜ੍ਹੀ ਬਹੁਤੀ ਐਕਟੀਵਿਟੀ ਸ਼ੁਰੂ ਕੀਤੀ ਹੈ।
ਉਹਦੇ ਵੀ ਪਹਿਲਾਂ ਇੱਕ ਐਨ ਜੀ ਓ ਇੱਕ ਡੇਰੇ ਦੇ ਲੋਕ ਸੀਗੇ ਉਹਨਾਂ ਨੇ ਉੱਥੇ ਸਾਰਾ ਪੁੱਟ ਪੁੱਟ ਕੇ ਖਦਾਨ ਐਡਾ ਚੌੜਾ ਕਰਤਾ ਉੱਥੇ ਔਰ ਉਹ ਉਦੋਂ ਤੱਕ ਜਦੋਂ ਤੱਕ ਦੂਜੀ ਆਰਮੀ ਵੀ ਬੁਲਾਈ ਪਰ ਆਰਮੀ ਨੇ ਕੋਈ ਕੰਮ ਨਹੀਂ ਕੀਤਾ ਕਿਉਂਕਿ ਆਰਮੀ ਨੂੰ ਹੈਂਡਓਵਰ ਨਹੀਂ ਕੀਤਾ ਐਨ ਡੀ ਆਰ ਐਫ ਸੀਗੀ ਉੱਥੇ ਐਨ ਡੀ ਆਰ ਐਫ ਨੇ ਜਿਹੜਾ ਆ ਉਹ ਉਹਨਾਂ ਕੋਲ ਟੈਕਨੋਲੋਜੀ ਉਹ ਨਹੀਂ ਸੀਗੀ ਐਨ ਡੀ ਆਰ ਐਫ ਦੇ ਡੀ ਜੀ ਕਹਿੰਦੇ ਆ ਬੈਂਸ ਸਾਹਿਬ ਕਿ ਅਸੀਂ ਬਿਹਤਰ ਤਕਨੀਕ ਦਾ ਇਸਤੇਮਾਲ ਕੀਤਾ ਬਿਲਕੁਲ ਉਹਨਾਂ ਕੋਲ ਕੰਪਾਸ ਨਹੀਂ ਸੀਗੀ ਉਹਨਾਂ ਨੇ ਹੋਲ ਹੋਰੀ ਡਾਇਰੈਕਸ਼ਨ 'ਚ ਕੱਢ ਲਿਆ ਸੋ ਉਹਦੇ ਕਰਕੇ ਟੈਕਨੋਲੋਜੀ ਨਾ ਹੋਣ ਕਰਕੇ ਸਾਰਾ ਐਨ ਡੀ ਆਰ ਐਫ ਦੇ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ ਕਿ ਨਹੀਂ ਨਹੀਂ ਐਨ ਡੀ ਆਰ ਐਫ 'ਤੇ ਕੀ ਹੋਣੀ ਹੈ ਕੋਈ ਕਿੱਥੇ ਕਾਰਵਾਈ ਕੀਤੀ ਜਾ ਸਕਦੀ ਕਾਰਵਾਈ ਤਾਂ ਐਡਮਿਨਿਸਟ੍ਰੇਸ਼ਨ ਦੇ ਉੱਤੇ ਹੋਣੀ ਚਾਹੀਦੀ ਇਹ ਜਿਹੜੀ ਰਿਸਪੋਂਸੀਬਿਲਟੀ ਹੁੰਦੀ ਹੈ ਡੀ ਸੀ ਦੀ ਡਿਸਟ੍ਰਿਕਟ ਮੈਜਿਸਟ੍ਰੇਟ ਜਿਹੜਾ ਹੈਗਾ ਹੀ ਇਜ਼ ਹੋਲੀ ਸੋਲੀ ਰਿਸਪੋਂਸੀਬਲ ਐਨੀਥਿੰਗ ਹੈਪਨਿੰਗ ਇਨ ਹਿਸ ਡਿਸਟ੍ਰਿਕਟ ਦੋਵਾਂ ਤੇ ਹੋਣੀ ਚਾਹੀਦੀ ਦੋਵਾਂ ਤੇ ਹੋਣੀ ਚਾਹੀਦੀ ਨਹੀਂ ਡੀ ਸੀ ਤੇ ਵੀ ਡੀ ਸੀ ਤੇ ਵੀ ਹੋਣੀ ਚਾਹੀਦੀ ਜਦੋਂ ਉਹਨੂੰ ਲੱਗ ਰਿਹਾ ਸੀ ਐਨ ਡੀ ਆਰ ਐਫ ਨਹੀਂ ਕਰ ਰਹੀ ਤਾਂ ਤਿੰਨ ਗਲਤੀਆਂ ਕੀਤੀਆਂ ਉਹਨਾਂ ਨੇ ਤਿੰਨ ਵਾਰੀ ਜਿਹੜਾ ਗਲਤ ਹੋਲ ਕੀਤੇ ਉਹਨੂੰ ਇਮੀਡੀਏਟਲੀ ਜਦੋਂ ਆਰਮੀ ਬੁਲਾਈ ਸੀ ਉਹਨੂੰ ਹੈਂਡਓਵਰ ਕਰਨਾ ਚਾਹੀਦਾ ਸੀਗਾ ਹਾਲਾਂਕਿ ਮੇਰਾ ਖਿਆਲ ਇਹ ਹੈਗਾ ਕਿ ਬੱਚਾ ਪਹਿਲੇ ਦਿਨ ਹੀ ਉਹਦੀ ਡੈਥ ਹੋ ਗਈ ਸੀਗੀ ਕਿਉਂਕਿ 48 ਘੰਟਿਆਂ ਬਾਅਦ ਜਾ ਕੇ ਜਿਹੜੀ ਤੁਸੀਂ ਕਹਿ ਰਹੇ ਨਾ ਆਕਸੀਜਨ ਦਿੱਤੀ ਹੈ ਉਹ ਵੀ ਅਗਲੇ ਦਿਨ ਐਨ ਡੀ ਆਰ ਐਫ ਆਈ ਹੈ ਉਹਨੇ ਜਾ ਕੇ ਆਕਸੀਜਨ ਲਗਾਈ ਹੈ ਪਹਿਲੇ ਦਿਨ ਤੋਂ ਤਾਂ ਹੋਏ ਕੁਛ ਨਹੀਂ ਉਹ ਹੀ ਪੁੱਟਦੇ ਰਹੇ ਇਹ ਹਾਲਾਂਕਿ ਪਿੰਡ ਦੇ ਲੋਕਾਂ ਨੇ ਆਫਰ ਕੀਤਾ ਸੀਗਾ ਕਿ ਕੋਈ ਪਤਲਾ ਬੰਦਾ ਅੰਦਰ ਜਾ ਕੇ ਉਹਨੂੰ ਬੱਚੇ ਨੂੰ ਚੁੱਕ ਲਿਆਉਂਦਾ ਪਰ ਉੱਥੇ ਉਹ ਐਡਮਿਨਿਸਟ੍ਰੇਸ਼ਨ ਨੇ ਅਲਾਓ ਨਹੀਂ ਸੀ ਕੀਤਾ 9 ਇੰਚ ਦਾ ਬੋਰ ਸੀਗਾ ਮੈਨੂੰ ਸਮਝ ਨਹੀਂ ਆਉਂਦਾ ਦਰਸ਼ਨ ਬੇਤੀ ਸਾਹਿਬ ਮੈਨੂੰ ਇੱਕ ਚੀਜ਼ ਸਮਝਾ ਦਿਓ ਤੁਸੀਂ ਮੈਡੀਕਲੀ ਬੱਚੇ ਬੱਚਾ ਜਿਹੜਾ ਜਦੋਂ ਇਹੋ ਜਿਹੀ ਸਥਿਤੀ ਵਿੱਚ ਹੁੰਦਾ ਕਿੰਨੀ ਦੇਰ ਸਰਵਾਈਵ ਕਰ ਸਕਦਾ ਦੇਖੋ ਜੇ ਮੈਂ ਆਪਣਾ ਨੱਕ ਬੰਦ ਕਰਾਂਗਾ ਨਾ ਐਂਡ ਮੈਨੂੰ ਬਰੀਦਿੰਗ ਨਹੀਂ ਹੋਏਗੀ 4 ਮਿੰਟਸ 3 ਮਿੰਟਸ 'ਚ ਮੈਨੂੰ ਬ੍ਰੇਨ ਡੈਮੇਜ ਹੋਣਾ ਸ਼ੁਰੂ ਹੋ ਜਾਏਗਾ ਪਹਿਲੇ ਟੈਂਪਰੇਰੀ ਹੁੰਦਾ ਬਾਡੀ ਕੰਪਨਸੇਟ ਕਰਨ ਦੀ ਟਰਾਈ ਕਰਦੀ ਹੈ 5 ਮਿੰਟਸ 6 ਮਿੰਟਸ 'ਚ ਸਾਡਾ ਬ੍ਰੇਨ ਜਵਾਬ ਦੇ ਦਿੰਦਾ ਹੈ ਫਿਰ ਸਾਡੇ ਕੰਪਨਸੇਟਰੀ ਮੈਕਨਿਜ਼ਮ ਚੱਲ ਰਹੇ ਹੁੰਦੇ ਹੈ ਐਂਡ ਜੇ ਬਿਲਕੁਲ ਆਕਸੀਜਨ ਨਹੀਂ ਜਾ ਰਹੀ ਤਾਂ ਇਹ ਸਥਿਤੀ ਹੈ ਜੇ ਥੋੜ੍ਹੀ ਥੋੜ੍ਹੀ ਆਕਸੀਜਨ ਜਾ ਰਹੀ ਹੁੰਦੀ ਹੈ ਤਾਂ ਯੂ ਕੈਨ ਲਾਸਟ ਫੋਰ ਆਰਸ ਆਲਸੋ ਬਟ ਇਸ ਕੇਸ 'ਚ ਦੱਸਣਾ ਮੁਸ਼ਕਿਲ ਹੈ ਕਿ ਕਿੰਨੇ ਪਰਸੈਂਟ ਆਕਸੀਜਨ ਜਾ ਰਹੀ ਸੀ ਥੱਲੇ ਬਿਕੋਜ਼ ਇੱਕ ਬੇਬੀ ਦਾ ਐਫਰਟ ਜੇ ਉਹਨੂੰ ਬਰੀਥ ਕਰਨ ਲਈ ਉਹਨੂੰ ਮਸਲ ਨੂੰ ਸਪੇਸ ਮਿਲਦੀ ਪਈ ਹੈ ਦੈਟ ਵਿਲ ਆਲਸੋ ਹੈਲਪ ਤਾਂ ਇਹ ਡਿਫੀਕਲਟ ਸਵਾਲ ਹੈ ਇੱਦਾਂ ਦਾ ਕੋਈ ਟਾਈਮ ਫਰੇਮ ਨਹੀਂ ਹੈ ਕਿ ਅਸਰ ਰਹੀਏ ਸ਼ਾਮ ਨੂੰ 4:30 ਵਜੇ ਕਰਿਆ ਸਾਰੀ ਰਾਤ ਉਹ ਬਿਨਾਂ ਆਕਸੀਜਨ ਤੋਂ ਰਿਹਾ ਹੋਰ ਹੋਏ ਕਿ ਸਰਵਾਈਵ ਔਰਕ ਸਾਹਿਬ ਇਹ ਐਕਸਪੈਰੀਮੈਂਟਲ ਰੈਸਕਿਊ ਆਪਰੇਸ਼ਨ ਸੀਗਾ ਕੇ ਪੀ ਜੀ ਵੈਸ ਸਾਹਿਬ ਨੇ ਜਿਵੇਂ ਗੱਲ ਕੀਤੀ ਹੈ ਵੀ ਇਹ ਕੰਮ ਐਡਮਿਨਿਸਟ੍ਰੇਸ਼ਨ ਦਾ ਸੀਗਾ ਨਾ ਕਿ ਜਿਹੜੇ ਉੱਥੇ ਦੇ ਡੇਰਾ ਪ੍ਰੇਮੀ ਉਹਨਾਂ ਦਾ ਕੰਮ ਸੀ ਉਹਨੂੰ ਕੱਢਣਾ ਇਹ ਲੋਕਲ ਪੁਲਿਸ ਘਰਾਂ 'ਚੋਂ ਮੁੰਡੇ ਤਾਂ ਚੱਕ ਕੇ ਮਾਰ ਦਿੰਦੀ ਹੈ ਇਹੋ ਜਿਹੇ ਕੰਮ ਵਾਸਤੇ ਪੁਲਿਸ ਨੂੰ ਜਾਂ ਆਰਮੀ ਨੂੰ ਜਾਂ ਜਿਹੜੇ ਐਕਸਪਰਟ ਇਹਨਾਂ ਕੋਲ ਬਹੁਤ ਐਕਸਪਰਟ ਆ ਜੀ ਇਹ ਬੱਚੇ ਨੂੰ ਇਮੀਡੀਏਟਲੀ ਕੱਢ ਸਕਦੇ ਸੀ ਇਹਨਾਂ ਕੋਲ ਇੰਨਾ ਢਾਂਚਾ ਹੈ ਸਭ ਕੁਛ ਹੈਗਾ ਸੀਗਾ ਇਹ ਡੇਰਾ ਪ੍ਰੇਮੀਆਂ ਨੂੰ ਲਾਤਾ ਇਹਨਾਂ ਨੇ ਆਪ ਪਿੱਛੇ ਹਟ ਕੇ ਸਾਰੇ ਉੱਥੇ ਤਮਾਸ਼ਾ ਦੇਖਦੇ ਰਹੇ ਬੈਠ ਕੇ ਅਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਾਰੀਆਂ ਗੱਲਾਂ ਦੇ ਵਿੱਚ ਜਿਹੜਾ ਹੈਗਾ ਇਹ ਜਿਹੜਾ ਉੱਥੋਂ ਦੀ ਪ੍ਰਸ਼ਾਸਨ ਸੀ ਉਹਨਾਂ ਦਾ ਰੋਲ ਨਹੀਂ ਹੈਗਾ ਨਹੀਂ ਤਾਂ ਬੱਚਾ ਬਚਾਇਆ ਜਾ ਸਕਦਾ ਸੀ ਕਿਉਂਕਿ ਬੱਚੇ ਦੇ ਅੰਦਰ ਡਾਕਟਰ ਸਾਹਿਬ ਵੀ ਬੈਠੇ ਨੇ ਵਿਲ ਪਾਵਰ ਜ਼ਿਆਦਾ ਹੁੰਦੀ ਹੈ ਉਹ ਮਿੱਟੀ ਖਾ ਕੇ ਵੀ ਅੰਦਰ ਪਹਿਲਾਂ ਵੀ ਘਟਨਾ ਹੋ ਚੁੱਕਿਆ ਦੋ ਦੋ ਤੇ 3 ਦਿਨ ਬਾਅਦ ਬੱਚੇ ਵੀ ਨਿਕਲੇ ਜਿਉਂਦੇ ਨਿਕਲੇ ਨੇ ਇਹੋ ਜਿਹੀ ਘਟਨਾ ਦੇ ਵਿੱਚ ਬਚ ਸਕਦਾ ਸੀ ਬੱਚਾ ਅਤੇ ਜਿਵੇਂ ਮੈਂ ਸਾਹਿਬ ਨੇ ਦੱਸਿਆ ਸ਼ਾਮ ਨੂੰ ਡਿੱਗਿਆ ਸੀ ਰਾਤ ਨੂੰ ਮੌਸਮ ਵੀ ਠੰਡਾ ਹੋ ਜਾਂਦਾ ਥੋੜ੍ਹਾ ਸਵੇਰ ਤੱਕ ਵੀ ਇਹ ਕੋਸ਼ਿਸ਼ ਕਰਦੇ ਤਾਂ ਨਿਕਲ ਸਕਦਾ ਸੀ ਬੱਚਾ ਇਹਦੇ ਪਿੱਛੇ ਸਾਰਾ ਉੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਆ ਅਤੇ ਜਿਹੜਾ ਉੱਥੋਂ ਦਾ ਸਿਸਟਮ ਕੰਮ ਕਰ ਰਿਹਾ ਸੀਗਾ ਇਹ ਜਿਹੜੇ ਹੁਣ ਲਾ ਰਹੇ ਸੜਕਾਂ ਜਾਮ ਕਰ ਰਹੇ ਲੋਕ ਇਹ ਲੋਕ ਉਦੋਂ ਸੁੱਤੇ ਹੋਏ ਸੀ ਉਦੋਂ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਸੀ ਪੂਰੇ ਖੇਤਰ ਤੋਂ ਤੁਸੀਂ ਗੱਲ ਦੇਖਣ ਟੀ ਵੀ ਦੇ ਉੱਤੇ ਵੀ ਸੀਗੇ ਜਿਹੜੇ ਜਾ ਕੇ ਸਿਆਚਨ ਦੇ ਵਿੱਚ ਵੀ ਉੱਥੇ ਜਿਹੜੇ ਥੱਲੇ ਬਰਫ਼ ਦੇ ਵਿੱਚ ਦੱਬ ਜਾਂਦੇ ਆ ਬੰਦੇ ਉੱਥੋਂ ਬੰਦੇ ਕੱਢ ਕੇ ਲਿਆਉਂਦੇ ਆ ਉਹ ਇੱਕ ਕੰਪਨੀ ਹੈਗੀ ਆ ਉਹਨਾਂ ਐਕਸਪਰਟਾਈਜ਼ ਸੀਗੀ ਉਹ ਬੰਦੇ ਉੱਥੇ ਆਏ ਸੀਗੇ ਉਹ ਆਏ ਸੀਗੇ ਉਹਨਾਂ ਨੂੰ ਸ਼ਾਮ ਨੂੰ ਇਹਨਾਂ ਨੇ ਕਹਿਤਾ ਕਿ ਬਸ ਬੱਚਾ ਨਿਕਲਣ ਵਾਲਾ ਹੀ ਆ ਉਹ ਚਲੇ ਗਏ ਅਗਲੇ ਦਿਨ ਉਹਨਾਂ ਨੇ ਟੀਵੀ 'ਤੇ ਦੇਖਿਆ ਉਹ ਫਿਰ ਵਾਪਸ ਆਏ ਆਪਣਾ ਇਕਵਿਪਮੈਂਟ ਲੈ ਕੇ ਫਿਰ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਗਿਆ ਹਾਲਾਂਕਿ ਬੰਦਾ ਥੱਲੇ ਵੀ ਜਾ ਕੇ ਆਇਆ ਔਰ ਐਂਡ ਮੂਵਮੈਂਟ ਤੇ ਦੇਸੀ ਤਰੀਕੇ ਨਾਲ ਕੁੰਡੀਆਂ ਉਹਦੇ ਮਾਰ ਕੇ ਬੱਚੇ ਦੇ ਕੱਢਿਆ ਜਵਾੜ ਨਾਲ ਫਾਈਨਲੀ ਉਹਦੇ ਕੱਢੇ ਉਹ ਪੀਜੀ ਕਾਦੇ ਵਾਸਤੇ ਲੈ ਕੇ ਜਾ ਰਹੇ ਹੋ ਸਭ ਤੋਂ ਵੱਡਾ ਸਵਾਲ ਤਾਂ ਬੈਂਸ ਸਾਹਿਬ ਇਹ ਵੀ ਵੱਡਾ ਹੈ ਵੀ ਸਾਡੇ ਪੰਜਾਬ ਦੇ ਵਿੱਚ 72 ਸਾਲਾਂ 'ਚ ਕੀ ਡਿਵੈਲਪਮੈਂਟ ਹੋਈ ਹੈ ਇੱਕ ਹਸਪਤਾਲ ਨਹੀਂ ਬਣਾ ਸਕਦੇ ਇੱਕ ਡਿਸਟ੍ਰਿਕਟ ਹਸਪੀਟਲ ਨਹੀਂ ਤੁਹਾਡੇ ਕੋਲ ਹੈਗਾ ਮਤਲਬ ਇੱਕ ਹਸਪਤਾਲ ਪੀਜੀ ਦਾ ਸਾਰਿਆਂ ਨੂੰ ਰੈਪੂਟੇਸ਼ਨ ਪਤਾ ਉੱਥੇ ਕੀ ਮਾਹੌਲ ਹੈ ਉਸ ਤੱਕ ਕਿਸ ਤਰ੍ਹਾਂ ਐਡਮਿਟ ਕਰੋਗੇ ਬਹੁਤ ਸਾਰੇ ਸਵਾਲ ਫਿਰ ਤੁਸੀਂ ਡੈੱਡ ਬੋਡੀ ਲੈ ਕੇ ਜਾਏ ਹੈਲੀਕਾਪਟਰ ਤੇ ਜਿਉਂਦੇ ਨੂੰ ਜੇ ਤੁਸੀਂ ਜਿਉਂਦਾ ਲੈ ਕੇ ਆਏ ਸੀ ਆਪਦੇ ਵੱਲੋਂ ਉਹ ਗੱਡੀ 'ਚ ਲੈ ਕੇ ਆ ਰਹੇ ਤੁਸੀਂ ਉਹ ਤਾਂ ਇਹਨਾਂ ਨੂੰ ਪਤਾ ਸੀਗਾ ਕਿ ਮੇਵਾਰ ਕੌਣ ਹੈ ਜੀ ਇਹਦੇ ਪਿੱਛੇ ਕੌਣ ਹੈ ਚੌਪਰ ਦੇ ਵਿੱਚ ਉਹੀਆਂ ਸਹੂਲਤਾਂ ਨਹੀਂ ਹੈਗੀਆਂ ਚੌਪਰ ਨਹੀਂ ਚੌਪਰ ਨੂੰ ਤੁਸੀਂ ਮਤਲਬ ਮਰੇ ਹੋਏ ਨੂੰ ਲੈ ਕੇ ਹੈਗੇ ਆ ਕਿਉਂ ਨਹੀਂ ਹੈਗੇ ਸਭ ਕੁਝ ਹੈ 에ਅਰ ਐਂਬੂਲੈਂਸ ਕੀ ਹੁੰਦੀ ਹੈ ਇਹੀ ਚੀਜ਼ ਹੁੰਦੀ ਹੈ 에ਅਰ ਐਂਬੂਲੈਂਸ ਹਰ ਚੀਜ਼ ਹੁੰਦੀ ਹੈ ਤੁਸੀਂ ਆਰਮੀ ਤੋਂ ਲਓ ਗੱਲ ਕਰ ਰਹੇ ਸੀਗੇ ਕਿੰਦਾ ਤਰਕ ਮੰਨੀਏ ਐਨ ਡੀ ਆਰ ਐਫ ਦੇ ਡੀ ਜੀ ਕੁਝ ਹੋਰ ਕਹਿੰਦੇ ਆ
ਡੀਸੀ ਸਾਹਿਬ ਕੁਝ ਹੋਰ ਕਹਿ ਰਹੇ ਆ, ਜਿਹੜੇ ਲੋਕਲ ਲੋਕ ਆ ਉੱਥੇ ਕੁਝ ਹੋਰ ਕਹਿ ਰਹੇ ਆ, ਪਰਿਵਾਰ ਕਹਿੰਦਾ ਸਾਡਾ ਧੋਖਾ ਕੀਤਾ। ਦੇਖੋ ਦੇਖੋ ਇਹਦੀ ਲਾਈਵ ਕਵਰੇਜ ਹੋਈ ਹੈ, ਇਸ ਕਰਕੇ ਕੋਈ ਕਹਿਣਾ ਉੱਥੇ ਕੀ ਹੋਇਆ ਕਿਸੇ ਨੂੰ ਪਤਾ ਨਹੀਂ, ਸਾਰਿਆਂ ਨੂੰ ਪਤਾ ਕੀ ਹੋਇਆ। ਉੱਥੇ ਵਾਰ ਵਾਰ ਜਿਹੜੇ ਬੰਦੇ ਉੱਥੇ ਵਿੱਚ ਇਨਵੋਲਵ ਸੀਗੇ ਉਹ ਆ ਕੇ ਕਹਿੰਦੇ ਰਹੇ ਹੈ ਕਿ ਜੇ ਉੱਥੇ ਕੋਈ ਲੀਡਰਸ਼ਿਪ ਨਹੀਂ ਹੈ, 36 ਤਰ੍ਹਾਂ ਦੇ ਸਲਾਹ ਦੇਣ ਵਾਲੇ ਖੜੇ ਉੱਥੇ, ਕੋਈ ਕੁਛ ਕਹਿੰਦਾ ਉੱਧਰ ਨੂੰ ਇੰਡੀਆ ਚਲੋ ਕਮਾਂਡ ਕਰਨ ਵਾਲਾ ਕੋਈ ਨਹੀਂ ਸੀ, ਕੋਈ ਕਮਾਂਡਰ ਨਹੀਂ ਸੀਗਾ। ਉਹਦੇ 'ਚ ਕੀ ਹੋਇਆ ਕਿ ਜਿਹੜੇ ਗਲਤ ਹੋਲ ਕੱਢੇ ਆ, ਪਹਿਲਾਂ ਉਹ ਬੱਚਾ 104 ਫੁੱਟ 'ਤੇ ਸੀਗਾ, 100 ਥੱਲੇ 120-125 ਫੁੱਟ 'ਤੇ ਪਹੁੰਚ ਗਏ, ਠੀਕ ਹੈ ਨਾ। ਫਿਰ ਇਹਨਾਂ ਨੂੰ ਉੱਥੇ ਦੋ ਸੀਗੇ, ਇਹਨਾਂ ਨੂੰ 140 ਫੁੱਟ ਤੋਂ ਕੱਢੇ ਜਾਂਦੇ, ਹਾਂ ਦੂਜੇ ਉਹਦੇ ਵਿੱਚ ਚਲੇ ਗਏ, ਉੱਥੇ ਇੱਕ ਹੋਰ ਸੀਗਾ ਹੋਲ ਬੋਰਵੈਲ, ਉਹਦੇ ਚਲੇ ਗਏ ਦੂਜੇ 'ਚ, ਉਹ ਦੂਜਾ ਫਿਰ ਜਦੋਂ ਪਤਾ ਲੱਗਿਆ ਕਿ ਹੋਰ ਵਿੱਚ ਹੋਰ ਨਿਕਲ ਗਈ ਟਨਲ, ਫਿਰ ਦੂਜੇ 'ਚ ਕੱਢੀ, ਮਤਲਬ ਟਾਈਮ ਜਿਹੜਾ ਵੇਸਟ ਕੀਤਾ। ਜੇ ਐਕਸਪਰਟਾਈਜ਼ ਹੁੰਦੀ ਇਹਨਾਂ ਦੇ ਕੋਲ, ਸਕੈਨਰ ਹੁੰਦੇ ਅਤੇ ਉਹ ਜਾ ਕੇ ਬੱਚਾ ਲੱਭ ਸਕਦੇ ਸੀ ਕਿੱਥੇ ਆ ਕਿਹੜੇ ਜਗ੍ਹਾ। ਹੋਰ ਛੋਟਾ ਵੱਖੋ ਲਵਾਂਗੇ, ਬਹੁਤ ਸਾਰੇ ਸਵਾਲ ਹੈਗੇ ਆ। ਵਿਦੇਸ਼ਾਂ ਤੋਂ ਅਸੀਂ ਹਥਿਆਰ ਤਾਂ ਬਹੁਤ ਖਰੀਦਦੇ ਹਾਂ, ਪਰ ਜ਼ਿੰਦਗੀ ਬਚਾਉਣ ਦੀ ਤਕਨੀਕ ਕਦੋਂ ਖਰੀਦਾਂਗੇ? ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਇੱਕੋ ਪੁੱਛ ਰਹੇ ਹਾਂ ਅਸੀਂ, ਫਤਿਹ ਦੀ ਮੌਤ ਦੇ ਨਾਲ ਮੁਲਕ 'ਚ ਹੋਰ ਕੀ ਮਰ ਗਿਆ? ਪ੍ਰਸਵਨਜੀਤ ਸਿੰਘ, ਅਸੀਂ ਹਥਿਆਰ ਖਰੀਦਦੇ ਹਾਂ, ਹਥਿਆਰਾਂ 'ਤੇ ਰੌਲਾ ਵੀ ਬਹੁਤ ਪੈਂਦਾ ਹੈਗਾ, ਜ਼ਿੰਦਗੀ ਬਚਾਉਣ ਦੀ ਤਕਨੀਕ ਸਾਡੇ ਕੋਲ ਹੈ ਨਹੀਂ, ਜੇ ਨਹੀਂ ਹੈਗੀ ਤਾਂ ਅਸੀਂ ਵਿਦੇਸ਼ਾਂ ਤੋਂ ਕਿਉਂ ਨਹੀਂ ਖਰੀਦ ਲੈਂਦੇ? ਨਹੀਂ ਦੇਖੋ, ਜੋ ਡੀਸੀ ਦਾ ਕਹਿਣਾ ਆ ਜਾਂ ਹੋਰ ਆ, ਉਹਨੇ ਬੜੀ ਅੱਜ ਇੱਕ ਇੰਟਰਵਿਊ ਦਿੱਤੀ ਲੰਬੀ, 5-4 ਮਿੰਟ ਦੀ, ਮੈਂ ਸੁਣੀ ਆ ਟੀ ਵੀ 'ਤੇ ਹੀ, ਔਰ ਉਹਨੇ ਕਿਹਾ ਜੀ ਅਸੀਂ ਪਹਿਲੇ ਦਿਨ ਤੋਂ ਹੀ ਐਕਟਿਵ ਹੋ ਗਏ, ਅਸੀਂ NDRF ਨੂੰ ਪਹਿਲਾਂ ਹੀ ਵਿਦਇਨ ਮਿਨਟਸ ਅਸੀਂ ਇਨਫਾਰਮ ਉੱਥੇ ਕਰ ਦਿੱਤਾ ਸੀਗਾ, ਉਹ ਆ ਗਏ ਸੀ। ਜਿਹੜੀ ਇੱਕ ਵੀਡੀਓ ਚਾਈਨਾ ਦੀ ਘੁੰਮ ਰਹੀ ਸੀਗੀ ਕਿ ਉਹ ਕਿਵੇਂ 2 ਘੰਟਿਆਂ ਦੇ ਅੰਦਰ ਬੱਚੇ ਨੂੰ ਉਹਨਾਂ ਨੇ ਕੱਢ ਲਿਆ, ਉਹ ਕਲੈਂਪਿੰਗ ਪਾ ਕੇ ਉਹਦੇ ਨਾਲ ਹੀ ਕੀਤਾ ਜਾਂਦਾ, ਉਹ ਇਹਨਾਂ ਨੇ ਵੀ ਕਰ ਲਿਆ ਸੀ। ਉਹ ਬੱਚਾ ਜਿਹੜਾ ਅੰਦਰ ਫਸ ਗਿਆ ਹੋਇਆ ਸੀ, ਜੇ ਉਹਨੂੰ ਜ਼ਿਆਦਾ ਖਿੱਚਦੇ ਸੀਗੇ ਤਾਂ ਉਹਦੀ ਡੈਥ ਦਾ ਸ਼ੰਕਾ ਸੀ। ਫਿਰ ਉਹ ਫੈਸਲਾ ਕੀਤਾ ਗਿਆ ਕਿ ਇਹ ਜਿਹੜਾ ਪੈਰਲਲ ਜਿਹੜੀ ਟਨਲ ਵਾਂਗੂ ਜਾਂ ਹੋਲ ਪੈਰਲਲ ਕੀਤੀ ਜਾਊਗੀ, ਜਿਹੜੀ ਵੱਡੀ ਆ ਉਹ 9 ਇੰਚ ਦੇ ਬੋਰ ਦੇ ਵਿੱਚ, ਉਹ ਬੋਰ ਵੀ ਬੜਾ ਟਾਈਟ ਹੁੰਦਾ, 9 ਇੰਚ ਬਹੁਤ ਕੋਈ ਬਹੁਤੀ ਜਗ੍ਹਾ ਨਹੀਂ ਹੁੰਦੀ ਹੈ, 1.5 ਫੁੱਟ ਹੁੰਦਾ, ਤਾਂ ਉਹਦੇ ਵਿੱਚ ਉਹ ਫਸਿਆ ਹੋਇਆ ਸੀਗਾ। ਫਿਰ ਜਿਹੜਾ ਜਿਹੜੀ ਹੋਰ ਟੋਆ ਕੱਢ ਰਹੇ ਸੀ ਉਹਦੇ 'ਚ ਲੂਜ਼ ਸੈਂਡ ਹੋਣ ਕਰਕੇ ਵਾਰ ਵਾਰ ਉਹ ਭਰਦੀ ਜਾ ਰਹੀ ਸੀ, ਉਹਨਾਂ ਨੇ ਆਪਣੀ ਇੱਕ ਵਰਸ਼ਨ ਦੱਸਿਆ। ਮੁੱਕ ਦੀ ਗੱਲ ਇਹ ਹੈ, ਇਹ ਨਹੀਂ ਅਸੀਂ ਕਹਿ ਰਹੇ ਕਿ ਉੱਥੇ ਬੜਾ ਸੌਖਾ ਸੀ, ਕਰਨਾ ਚਾਹੀਦਾ ਸੀ, ਫਲਾਣੇ ਨੂੰ ਕਿਸੇ ਨੂੰ ਫੜ ਕੇ ਲਿਆਉਣਾ ਚਾਹੀਦਾ ਸੀ, ਉਹ ਤਾਂ ਕਰੀ ਗਏ ਉੱਥੇ, ਜਿਹੜਾ ਜਿਹਨੂੰ ਮਿਲਿਆ ਉਹਦਾ ਸਾਰਿਆਂ ਦਾ। ਕਿ ਉੱਥੇ ਤਾਂ ਇਹੋ ਜਿਹੇ ਵੀ ਪਹੁੰਚ ਗਏ, ਪੋਲੀਟਿਕਸ 'ਤੇ ਪਹੁੰਚਦੀ ਇਹੋ ਜਿਹੀ ਜਗ੍ਹਾ ਕਿ ਕ੍ਰੈਡਿਟ ਕਿਹਨੂੰ ਮਿਲੂਗਾ ਜੀ, ਕਿਹੜਾ ਪਹਿਲਾਂ ਇਹ ਦੱਸੂਗਾ ਕਿ ਮੈਂ ਬੱਚਾ ਕੱਢ ਲਿਆ, ਇਸ ਕਿਸਮ ਦਾ ਵੀ ਉੱਥੇ ਚੱਲਿਆ। ਪਰ ਸਭ ਤੋਂ ਜ਼ਰੂਰੀ ਗੱਲ ਸੀ ਕਿ ਸਭ ਤੋਂ ਪਹਿਲੀ ਗੱਲ ਜਿਹੜਾ ਉੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਜਿਹੜੀਆਂ ਇਸ ਕੰਮ ਲਈ ਏਜੰਸੀਆਂ ਰਿਸਪੋਂਸੀਬਲ ਆ, NDRF ਵੀ ਜਿਹੜੇ ਕੰਮ ਲਈ ਤੁਸੀਂ ਜਿਸ ਤਰ੍ਹਾਂ ਹੁਣ ਪੁਲਿਸ ਨੂੰ ਲਾਅ ਐਂਡ ਆਰਡਰ ਲਈ ਰੱਖਿਆ ਹੋਇਆ, ਉਸੇ ਲਈ ਉਹਨਾਂ ਨੂੰ ਤਨਖਾਹ, ਉਸੇ ਲਈ ਉਹਨਾਂ ਨੂੰ ਟ੍ਰੇਨਿੰਗ ਆ, ਅਤੇ ਜੇ ਉਹ ਹੀ ਨਹੀਂ ਉਸ ਮੌਕੇ 'ਤੇ ਉਹਨਾਂ ਨੇ ਕੰਮ ਕਰਨਾ, ਫਿਰ ਕਾਹਦੇ ਲਈ ਤਨਖਾਹ? ਜੇ NDRF ਦਾ 12 ਬਟਾਲੀਅਨ ਆ ਸਾਰੇ ਹਿੰਦੁਸਤਾਨ ਦੇ ਵਿੱਚ, ਜਿਹਦੇ ਚੇਅਰਮੈਨ ਪ੍ਰਧਾਨ ਮੰਤਰੀ ਖੁਦ ਆ ਅਤੇ ਹੋਮ ਮਿਨਿਸਟਰ ਉਹਦੇ ਇੰਚਾਰਜ ਹੁੰਦੇ ਆ, ਹੋਮ ਮਿਨਿਸਟਰ ਨੂੰ ਕੰਟੈਕਟ ਕਰਕੇ ਤੁਸੀਂ ਕਿਤੇ ਵੀ ਉਸ ਚੀਜ਼ ਨੂੰ ਫੋਰਸ ਨੂੰ ਮੰਗਾਉਣਾ ਹੁੰਦਾ, ਔਰ ਇੱਕ ਬਟਾਲੀਅਨ 12 ਦੇ ਵਿੱਚੋਂ ਬਠਿੰਡੇ 'ਚ ਬੈਠੀ ਹੈ, ਔਰ ਉਹਦਾ ਉਹਨੇ NDRF ਜਿਹਨੂੰ ਅਸੀਂ ਕਹਿੰਦੇ ਹਾਂ ਉਹ ਹੁਣ ਬਠਿੰਡਾ ਦੇ ਬਹੁਤ ਮਾਨਸਾ ਦੇ ਕੋਲ ਬਹੁਤ ਦੂਰ ਨਹੀਂ, ਵਿੱਚੇ ਬੈਠੇ ਆ। ਜੇ ਇਹ ਕਿਤੇ ਪੂਰਾ ਉਸ ਇਹੋ ਜਿਹੀ ਆਫਤਕਾਲੀਨ ਜਿਹੜੀ ਹਾਲਾਤ ਸੀਗੇ ਉਹਦੇ 'ਚ ਉਹ ਪੂਰਾ ਕੰਮ ਨਹੀਂ ਕਰ ਸਕੇ, ਔਰ DC ਕਹਿੰਦੇ ਅਸੀਂ ਉਹਨਾਂ ਨੂੰ ਬੁਲਾਏ, ਹੁਣ ਇਹ ਗੱਲਾਂ ਸਾਰੀਆਂ ਇਨਕੁਆਇਰੀ ਹੋਣੀ ਚਾਹੀਦੀ ਹੈ। ਉਹ ਕਹਿ ਰਿਹਾ ਕਿ NDRF ਪਹਿਲੇ ਦਿਨ ਆ ਗਈ, ਬੈਂਸ ਸਾਹਿਬ ਕਹਿ ਰਹੇ ਨਹੀਂ ਦੂਜੇ ਤੀਜੇ ਦਿਨ ਆਏ, ਦੂਜੇ ਦਿਨ ਆਈ, ਚਲੋ ਮਤਲਬ ਫਰਕ ਤਾਂ ਹੈਗਾ ਨਾ, ਬਹੁਤ ਆ, ਦੂਜੇ ਦਿਨ ਤਾਂ ਪਹਿਲੇ ਦਿਨ ਦਾ ਬਹੁਤ ਫਰਕ ਹੈ। ਇਸ ਕਰਕੇ ਇਹ ਸਾਰੀਆਂ ਗੱਲਾਂ ਦੀ ਇੱਕ ਦੇਖੋ ਜਾਨ ਗਈ ਹੈ, ਸਾਰਿਆਂ ਨੂੰ ਦੁੱਖ ਆ, ਸਾਰਿਆਂ ਦਾ ਦਿਲ ਰੋਂਦਾ, ਪਰ ਇਹ ਕੁਝ ਸਿੱਖ ਹੀ ਲਈਏ, ਗਾਂ ਤੋਂ ਹੀ ਸਿੱਖ ਲਈਏ, ਗਾਂ ਲਈ ਸਿੱਖ ਲਈਏ ਮਨਜੀਤ ਸਿੰਘ ਦੀ ਕੁਰਬਾਨੀ ਦਾ। ਇੱਕ ਮਿੰਟ ਮਨਜੀਤ ਸਿੰਘ ਜੀ, ਜਦੋਂ ਤੁਹਾਨੂੰ ਇਹ 17 ਸਾਲ ਪਹਿਲਾਂ ਹਰਿਆਣੇ 'ਚ ਹੋਇਆ ਸੀ ਇੰਸੀਡੈਂਟ, ਪ੍ਰਿੰਸ ਡਿੱਗਿਆ ਸੀਗਾ ਬੋਰਵੈਲ ਦੇ ਵਿੱਚ, ਉਦੋਂ ਕੋਈ ਟੈਕਨੋਲੋਜੀ ਨਹੀਂ ਸੀਗੀ ਨਾ NDRF ਸੀਗੀ, ਉਹਨੂੰ ਸੇਫ ਕੱਢਿਆ ਗਿਆ, ਪਰ ਉਹ 50 ਫੁੱਟ ਤੇ ਸੀ, ਵਾਟ ਐਵਰ, ਉਹਨੂੰ 50 ਫੁੱਟ ਦਾ ਬਹੁਤ, ਉਹਨੂੰ ਪੈਰਲ ਟਨਲ ਨਾਲ ਹੀ ਇਸੇ ਟੈਕਨੋਲੋਜੀ ਨਾਲ ਕੱਢਿਆ ਸੀਗਾ। ਮੇਰੀ ਗੱਲ ਸੁਣੋ, ਸੇਮ ਟੈਕਨੋਲੋਜੀ ਨਾਲ ਕੱਢਿਆ ਗਿਆ, ਸਾਰ ਗੱਲ ਅਲੱਗ, ਉਹ ਚ ਆਰਮੀ ਨੂੰ ਵਾਲ ਹੋਈ ਸੀਗੀ ਤਾਂ ਨਿਕਲਿਆ, ਹਾਂ ਤਾਂ ਨਿਕਲਿਆ, ਮੇਰੇ ਵੀਰ ਲੋਕਲ ਬੰਦੇ ਦਾ ਕੰਮ ਨਹੀਂ ਸੀਗਾ, ਹਰ ਕੇਸ ਨੂੰ ਜਨਰਲਾਈਜ਼ ਨਹੀਂ ਕਰ ਸਕਦੇ। 125 ਫੁੱਟ ਦਾ ਇਹ ਬੋਰ ਵੀ ਆ, ਦੂਜਾ ਹੋ ਸਕਦਾ ਉਹ ਬੋਰ, ਉਹ ਮਿੱਟੀ ਦੂਜੀ ਹੋ ਸਕਦੀ ਹੈ, ਮਿੱਟੀ ਜਿਹੜੀ NDRF ਹੈ ਉਹ ਹੈਗੀ ਆ ਫਲੱਡ ਦੇ ਵਾਸਤੇ। ਚਲੋ ਤੁਹਾਡੀ ਗੱਲ ਹੀ ਮੰਨ ਲਈ, ਬੈਂਸ ਸਾਹਿਬ ਦੀ ਗੱਲ ਮੰਨ ਲਈ, ਇੰਨੇ ਸਾਲਾਂ ਵਿੱਚ ਅਸੀਂ ਕੁਝ ਨਹੀਂ ਸਿੱਖਿਆ। ਮੈਂ ਇਹੀ ਗੱਲ ਕਹਿ ਰਿਹਾ ਨਾ ਕਿ ਉਦੋਂ ਤੋਂ ਹੀ ਇੱਕ ਜਿਹੜਾ ਹੁੰਦਾ ਨਾ ਸਟੈਂਡਿੰਗ ਓਪਰੇਸ਼ਨਲ ਪ੍ਰੋਸੀਜਰ, ਕਿ ਜੇ ਕੋਈ ਇਹੋ ਜਿਹੇ ਤਰ੍ਹਾਂ ਜੇ ਕੋਈ ਛੱਤ ਡਿੱਗ ਪਈ ਕਿਸੇ 'ਤੇ, ਆਪਾਂ ਨੂੰ ਕੀ ਕਰਨਾ ਚਾਹੀਦਾ? ਨੁੱਕਰਾਂ 'ਚ ਖੜੇ ਹੋਣਾ, ਭਚਾਲ ਆ ਜੇ ਤਾਂ ਕਹਿੰਦੇ ਨੁੱਕਰਾਂ 'ਚ ਖੜੇ ਹੋ, ਸਟੈਂਡਿੰਗ ਲੋਕਾਂ ਨੂੰ, ਉਹ ਜਿਹੜਾ ਕੋਈ ਵੀ ਇਹੋ ਜਿਹੀ ਜਦੋਂ ਆਫਤ, ਇਹ ਨਵੀਂ ਤਾਂ ਆਈ ਨਹੀਂ, 20 ਸਾਲਾਂ ਤੋਂ ਤਾਂ ਅਸੀਂ ਕੇਸ ਸੁਣਦੇ ਹਾਂ ਇਹੋ ਜਿਹੇ ਹੋ ਗਏ ਕਿ ਬੋਰ 'ਚ ਡਿੱਗ ਪਏ ਉਹ, ਹੈ ਨਾ, ਅਤੇ ਉਹਦਾ ਉਹੋ ਜਿਹੀ ਹਾਲਤ ਵਿੱਚ ਤੁਰੰਤ ਕੀ ਕਰਨਾ ਚਾਹੀਦਾ, ਉਹ ਪਤਾ ਹੋਣਾ ਚਾਹੀਦਾ ਜਿਹੜਾ ਨਹੀਂ ਕੀਤਾ ਗਿਆ। ਸਾਰਿਆਂ ਦਾ ਜਿਹੜਾ ਦੁੱਖ ਆ ਔਰ ਜਿਹੜੀ
एक सवाल भी लोग पूछ रहे हैं वैसे तो लॉ एंड ऑर्डर की सिचुएशन का सवाल भी है कि जो बच्चे बाहर कढ़िया जाता तकरीबन सारे पता लग गया बच्चा नहीं रहा है स्मैल आ रही थी सब कुछ सारे डिकलेयर हो रहा है पंजाब योजना सहूलत नहीं है कि उसनों पी जी आई ही लैके आना पाया एक्चुअली ये बड़ी सैड गल है कि पी जी आई पंजाब छोड़ो ये पंजाब हरियाणा तो हिमाचल नूं केटर करता राजस्थान राजस्थान भी सो इदा दा हॉस्पिटल शुड बी इन एवरी स्टेट मिनिमम तो ऑलरेडी आप उत्थे बड़ा लेट हो गए सी पी जी आई तो ट्रैवल करना चाहे जो भी मीनस लै लो आप एयर एंबूलेंस भी लै लीए तो वी आर नॉट वेरी वैल इक्विप्ड वी आर नॉट एट ऑल इक्विप्ड इदा दी एमरजेंसीज आप हैंडल कर ही नहीं सकते हैं ਠੀਕ ਹੈ ਸੋ ਦਿਸ ਇਜ਼ ਅ ਕੰਪਲੀਟ ਐਡਮਿਨਿਸਟ੍ਰੇਸ਼ਨ ਫੇਲਿਅਰ ਸਾਡੇ ਕੋਲ ਫਿਰ ਇਕਵਿਪਮੈਂਟ ਹੈ ਕਿਹੜੀ ਫੀਲਡ ਵਿੱਚ ਅਸੀਂ ਇੱਥੇ ਫੇਲ ਹੋ ਗਏ ਇਹ ਇਸ ਸਿਸਟਮ ਦੇ ਵਿੱਚ ਅਸੀਂ ਬਿਲਕੁਲ ਦੇਖੋ ਹੁਣ ਮੈਂ ਦੱਸਦਾ ਤੁਸੀਂ ਸਰ ਬੋਟਾ ਪਾੜਦਾ ਹੈਗਾ ਕਿਉਂ ਡਾਕਟਰੀ ਗੱਲ ਕਰ ਰਹੇ ਹੋ ਉੱਥੇ ਵੀ ਅਸੀਂ ਬਿਹਾਰੀ ਵਾਜਪਾਈ ਵੇਲੇ ਨਿਊਕਲੀਅਰ ਧਮਾਕੇ ਨਹੀਂ ਕੀਤੇ ਨਿਊਕਲੀਅਰ ਧਮਾਕੇ ਕੀਤੇ ਨਹੀਂ ਅਟਲ ਬਿਹਾਰੀ ਵਾਜਪਾਈ ਲਈ ਵੇਲੇ ਉਹ ਤਾਂ ਬੜੀ ਦੇਰ ਪਹਿਲਾਂ ਕਰ ਲਿਆ ਅਸੀਂ ਸੁਪਰ ਪਾਵਰ ਹਾਂ ਇੰਜ ਤੇ ਜੇ ਜਿੱਧਰ ਨੂੰ ਜਾਣਾ ਉੱਧਰ ਲਈ ਪੈਸੇ ਵੀ ਹੈਗੇ ਆ ਵਿਲ ਵੀ ਹੈਗੇ ਆ ਟੈਕਨੋਲੋਜੀ ਸਾਡੇ ਲਈ ਇਨਸਾਨੀ ਜਾਨ ਸਸਤੀ ਆ ਨਾ ਬਿਲਕੁਲ ਹੈ ਹੀ ਨਹੀਂ ਕੋਈ ਵੈਲਿਊ ਨਹੀਂ ਹੈ ਨਹੀਂ ਜੀ ਇਹਨਾਂ ਕੋਲ ਵੋਟਾਂ ਪਾਉਣ ਨੂੰ ਮਸ਼ੀਨਾਂ ਨੇ ਇਨਸਾਨ ਨਾਲੋਂ ਹੌਲੀ ਵੋਟਾਂ ਪਾਉਣ ਨੂੰ ਮਸ਼ੀਨਾਂ ਹੈਗੀਆਂ ਇੰਡੀਆ ਮੈਂ ਹੈਗੀ ਹੈ ਟੈਕਨੋਲੋਜੀ ਹੋਰ ਬੱਚੇ ਕੱਢਣ ਨੂੰ ਬਾਲਟੀ ਹੈ ਲਖ ਜੀ ਸਾਡੇ ਤੇ ਗਾਂ ਦੀ ਵੈਲਿਊ ਇਹ ਸਵਾਲ ਬਹੁਤ ਪੁੱਛਿਆ ਜਾ ਰਿਹਾ ਬਿਲਕੁਲ ਮਤਲਬ ਜਦੋਂ ਵੋਟਾਂ ਪਾਉਣੇ ਹੋ ਉਦੋਂ ਤੁਸੀਂ ਮਸ਼ੀਨਾਂ ਦਾ ਯੂਜ਼ ਕਰਦੇ ਹੋ ਤਾਂ ਜਦੋਂ ਕੋਈ ਵੀ ਘਟਨਾ ਹੁੰਦੀ ਹੈ ਉੱਥੇ ਤੁਹਾਡੇ ਕੋਲ ਮਸ਼ੀਨਰੀ ਨਾਲ ਦੀ ਕੋਈ ਚੀਜ਼ ਨਹੀਂ ਇੱਕ ਬਹੁਤ ਵਧੀਆ ਪੁਆਇੰਟ ਨਾ ਪ੍ਰੋਫੈਸਰ ਸਾਹਿਬ ਨੇ ਕੀਤਾ ਬੇਸਿਕਲੀ SOP ਸਟੈਂਡਰਡ ਆਪਰੇਟਿੰਗ ਪ੍ਰੋਸੀਜਰਸ ਆਪਾਂ ਗੱਲ ਕਰ ਰਹੇ ਹਾਂ ਰਿਐਕਸ਼ਨ ਦੀ ਕਿ ਇਹ ਫੋਰਸ ਆ ਗਈ ਉਹਨੇ ਇਹ ਕੀਤਾ ਉਹਨੇ ਇਹ ਕੀਤਾ ਫਸਟ ਆਫ ਆਲ ਪ੍ਰੀਵੈਂਸ਼ਨ ਲਈ ਆਪਾਂ ਕੀ ਕਰ ਸਕਦੇ ਹਾਂ ਇਹ ਬੋਰਵੈਲ ਬੰਨਿਆ ਕੀ ਪ੍ਰੋਸੀਜਰ ਹੋਣਾ ਚਾਹੀਦਾ ਕਿ ਉੱਥੇ ਕੋਈ ਇੱਦਾਂ ਦਾ ਹੈਜ਼ਰਡ ਹੋ ਹੀ ਨਾ ਬੇਸਿਕਲੀ ਸਾਡਾ ਕੁਐਸਚਨ ਇਦਾਂ ਦਾ ਹੋਣਾ ਚਾਹੀਦਾ ਉਹ ਤਾਂ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਆ ਨਹੀਂ ਕੇਪੀ ਜੀ ਤੁਸੀਂ ਦੇਖਿਆ ਹੋਣਾ ਗਾਈਡਲਾਈਨਸ ਸਰਵੇਲੈਂਸ ਮੋਦੀ ਸਰਵੇਲੈਂਸ 5ਵੇਂ ਦਿਨ ਟਵੀਟ ਕਰਦੇ ਆ ਡੀਸੀਸ ਨੂੰ ਨਿਰਦੇਸ਼ ਦਿੰਦੇ ਆ ਉਸ ਤੋਂ ਪਹਿਲਾਂ ਕਿਉਂ ਨਹੀਂ ਇਹੋ ਜਿਹੀਆਂ ਚੀਜ਼ਾਂ ਹੋਈਆਂ ਫੋਰਨ ਦੇ ਵਿੱਚ ਕੋਈ ਵੀ ਘਟਨਾ ਹੁੰਦੀ ਹੈ ਸਭ ਤੋਂ ਪਹਿਲਾਂ ਉੱਥੋਂ ਦਾ ਰਾਸ਼ਟਰਪਤੀ ਪ੍ਰਧਾਨ ਮੰਤਰੀ ਵਿਦ ਇਨ 10 ਮਿੰਟਸ ਪਹੁੰਚ ਜਾਂਦਾ ਸਾਡੇ ਇੱਥੇ ਮਤਲਬ ਜਾਗਦੇ ਨੇ ਜਦੋਂ ਬੱਚਾ ਮਰ ਗਿਆ ਉਸ ਤੋਂ ਬਾਅਦ ਪਤਾ ਲੱਗਾ ਸਰਕਾਰ ਨੂੰ ਵੀ ਮਰ ਗਿਆ ਹੁਣ ਇਹ ਸਾਰੇ ਜਾਣਗੇ ਬੈਂਸਾ ਵੀ ਕਹਿੰਦੇ ਪਏ ਔਲਖ ਸਾਹਿਬ ਕਿ ਸਾਡੇ ਉਦੋਂ ਇੱਥੇ ਜਾਗਿਆ ਜਾਂਦਾ ਜਦੋਂ ਬੱਚਾ ਮਰ ਜਾਂਦਾ ਜਾਂ ਕੋਈ ਅਗਲਾ ਸਵਾਲ ਲੈਣਾ ਬੈਂਸ ਸਾਹਿਬ ਕਿ ਅਸੀਂ ਹੁਣ ਜਾਗ ਗਏ ਹਾਂ ਨਹੀਂ ਅਸੀਂ ਨਹੀਂ ਜਾਗ ਗਏ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗੌਰਮੈਂਟ ਨੇ ਟੇਕ ਓਵਰ ਕੀਤਾ ਸੀਗਾ ਉਹਦਾ ਜਲੰਧਰ ਇੱਕ ਸਕੂਲ ਦੇ ਬੱਚਿਆਂ ਦੀ ਐਕਸੀਡੈਂਟ ਹੋਇਆ ਸੀਗਾ ਬੱਸ ਦਾ ਐਕਸੀਡੈਂਟ 12 ਬੱਚੇ ਉੱਥੇ ਮਰ ਗਏ ਸੀਗੇ ਔਰ ਉਦੋਂ ਚੀਫ ਮਿਨਿਸਟਰ ਨੇ ਬਹੁਤ ਵੱਡਾ ਪ੍ਰੈਸ ਨੋਟ ਗਾਈਡਲਾਈਨ ਮੀਟਿੰਗਾਂ ਸਭ ਕੁਝ ਕੀਤਾ ਸੀਗਾ ਔਰ ਉਹਦਾ ਗਾਈਡਲਾਈਨਸ ਵੀ ਬਣਾਈਆਂ ਸੀਗੀਆਂ ਉਹ ਦਿੱਤੀਆਂ ਸੀਗੀਆਂ ਕਿ ਜਿਹੜੀ ਸਕੂਲਾਂ ਦੀਆਂ ਬੱਸਾਂ ਉਹਨਾਂ ਦੇ ਵਾਸਤੇ ਆਹ ਗਾਈਡਲਾਈਨਸ ਹੈਗੀਆਂ ਸਾਰਾ ਬੜੀ ਚਲਾਨ ਕਰਾਂਗੇ ਅਸੀਂ ਉਹ ਕਰਾਂਗੇ ਦੈਟ ਵਾਜ਼ ਟੈਂਪਰੇਰੀ ਹੋ ਗਿਆ ਖਤਮ ਹੋ ਗਿਆ ਉਸ ਤੋਂ ਬਾਅਦ ਫੈਮਿਲੀ ਮਰ ਗਈ ਇਕੱਠ ਬੰਦੇ ਮਰ ਗਏ ਰੋਡ ਐਕਸੀਡੈਂਟ ਹੋ ਗਿਆ ਫਿਰ ਚੀਫ ਮਿਨਿਸਟਰ ਦਾ ਆਇਆ ਕਿ ਰੋਡ ਟ੍ਰੈਫਿਕ ਨੂੰ ਜਿਹੜਾ ਉਹ ਸਟ੍ਰੀਮਲਾਈਨ ਕੀਤਾ ਜਾਊਗਾ ਸੋ ਉਹਦੇ ਉੱਤੇ ਇੱਕ ਪ੍ਰੈਸ ਨੋਟ ਆ ਗਿਆ ਸੋ ਜਦੋਂ ਹੁਣ ਆਹ ਬੋਰਵੈਲ ਦਾ ਆ ਗਿਆ ਇਹਦੇ ਉੱਤੇ ਆ ਗਿਆ ਕਿ ਮੈਂ ਬੋਰਵੈਲ ਦੀ ਸਾਰੀ ਇਨਫੋਰਮੇਸ਼ਨ ਲਊਂਗਾ ਜਿਹੜੀ ਪ੍ਰੈਸ ਨੋਟਾਂ ਦੇ ਨਾਲ ਸਰਕਾਰ ਚਲਾਈ ਜਾ ਰਹੀ ਹੈ ਉਹਦੇ ਨਾਲ ਤੁਸੀਂ ਸਮਝਦੇ ਹੋ ਗਵਰਨੈਂਸ ਦੇ ਰਹੀ ਹੈ ਸਰਕਾਰ ਇਹ ਸੋ ਇੱਕ ਜਿਹੜੀ ਇਹ ਤੁਹਾਡੀ ਕੈਜੂਅਲ ਜਿਹੜੀ ਅਪਰੋਚ ਹੈ ਕਿ ਜਦੋਂ ਕੁਛ ਹੋ ਗਿਆ ਉਹਦੇ ਪ੍ਰੈਸ ਨੋਟ ਕੱਢ ਦਿਓ ਵੀ ਅਸੀਂ ਆਹ ਕਰ ਰਹੇ ਹਾਂ ਉਹਦੇ ਨਾਲ ਜਿਹੜਾ ਇਹ ਕੋਈ ਸਿੰਸੀਅਰ ਨਹੀਂ ਹੈਗੇ ਕੋਈ ਇਹਨਾਂ ਦੇ ਕੋਲ ਪਲੈਨਿੰਗ ਨਹੀਂ ਹੈਗੀ ਹੈ ਕੋਈ ਤੁਸੀਂ ਦੇਖੋ ਮਾਈਨਿੰਗ ਹੈ ਹੁਣ ਮਾਈਨਿੰਗ ਦੇ ਮੈਂ ਇਸ ਕਰਕੇ ਐਗਜ਼ਾਮਪਲ ਦੇ ਰਿਹਾ ਕਿ ਜਿਹੜੀ ਮਾਈਨਿੰਗ ਹੈ ਸਾਰਾ ਟੈਕਨੀਕਲ ਕੰਮ ਹੈਗਾ ਉਹਦੇ ਵਿੱਚ ਤੁਸੀਂ ਨਹੀਂ ਰੋਕ ਸਕੇ ਹਾਲਾਂਕਿ ਨਵਜੋਤ ਸਿੱਧੂ ਜੀ ਦੇ ਨਾਲ ਝਗੜਾ ਚੱਲ ਰਿਹਾ ਹੁਣ ਅੱਜ ਕੱਲ੍ਹ ਚੀਫ ਮਿਨਿਸਟਰ ਦਾ ਉਹਨੇ ਇੱਕ ਬੜੀ ਵਧੀਆ ਫੂਲ ਪਰੂਫ ਬਣਾ ਕੇ ਦਿੱਤੀ ਸੀ ਕਿ ਕਿਵੇਂ ਰੋਕੀ ਜਾ ਸਕਦੀ ਹੈ ਅਸੀਂ ਨਹੀਂ ਟੈਕਨੋਲੋਜੀ 'ਤੇ ਵਿਸ਼ਵਾਸ ਹੀ ਨਹੀਂ ਕਰਦੇ ਅਸੀਂ ਤਾਂ ਪਰਚੀਆਂ ਦਾ ਹਿਸਾਬ ਰੱਖਣਾ ਅਸੀਂ ਤਾਂ ਜੁਗਾੜ 'ਤੇ ਵਿਸ਼ਵਾਸ ਰੱਖਣਾ ਜੇ ਤੁਸੀਂ ਹੁਣ ਮੈਂ ਇੱਕਜ਼ਾਮਪਲ ਤੇਲੰਗਾਨਾ 'ਚ ਇਹਦੀ ਇਗਜ਼ਾਮਪਲ ਪਹਿਲਾਂ ਵੀ ਦਿੱਤੀ ਸੀ ਕੋਈ ਤੇਲੰਗਾਨਾ ਦੀ ਗੌਰਮੈਂਟ ਨੇ ਉੱਥੇ ਨਵਜੋਤ ਸਿੱਧੂ ਵੀ ਜਾ ਗਿਆ ਸੀ ਮਨਪ੍ਰੀਤ ਬਾਦਲ ਵੀ ਗਿਆ ਸੀਗਾ ਉੱਥੇ ਦੇਖਣ ਵਾਸਤੇ ਉੱਥੇ ਟੈਕਨੋਲੋਜੀ ਦੇ ਨਾਲ ਸਾਰਾ ਕੁਝ ਰੋਕਿਆ ਉਹਨਾਂ ਨੇ ਉੱਥੇ ਉਹਨਾਂ ਨੇ CCTV ਕੈਮਰੇ ਲਾਤੇ ਉੱਥੇ ਹਰ ਇੱਕ ਟਰੱਕ ਜਿਹੜਾ ਰਿਕਾਰਡ ਹੁੰਦਾ ਹੈ ਉਹ CCTV ਕੈਮਰੇ 'ਚ ਉਹਦਾ ਨੰਬਰ ਆਉਂਦਾ ਸੋ ਕਹਿਣ ਦਾ ਮਤਲਬ ਜੇ ਅਸੀਂ ਕਰਨਾ ਹੋਵੇ ਟੈਕਨੋਲੋਜੀ ਨੂੰ ਅਡੋਪਟ ਕਰਨਾ ਹੋਵੇ ਤਾਂ ਸਭ ਕੁਝ ਕਰ ਸਕਦੇ ਹਾਂ ਬੇਸਿਕਲੀ ਬੈਂਸ ਸਾਹਿਬ ਜਿਹੜਾ ਸਵਾਲ ਕਰ ਰਹੇ ਪ੍ਰੋਫੈਸਰ ਮਨਜੀਤ ਸਿੰਘ ਉਹਦਾ ਮਤਲਬ ਹੈਗਾ ਪੋਲੀਟੀਕਲ ਵਿਲ ਬਿਲਕੁਲ ਪੋਲੀਟੀਕਲ ਵਿਲ ਹੈ ਜਿਹੜੀ ਉਹ ਕਿਲ ਹੋ ਚੁੱਕੀ ਮੈਂ ਇੱਕ ਨਿੱਕੀ ਜਿਹੀ ਗੱਲ ਇੱਥੇ ਜ਼ਰੂਰ ਐਡ ਕਰ ਰਿਹਾ ਔਲਖ ਸਾਹਿਬ ਨੇ ਬਾਰ ਬਾਰ ਆਪਣੀ ਗੱਲ 'ਚ ਬਾਹਰ ਇੰਜ ਹੁੰਦਾ ਬਾਹਰ ਇੰਜ ਹੁੰਦਾ ਬਾਹਰ ਲੋਕਾਂ ਨੇ ਉੱਥੋਂ ਦੀ ਸਿਵਲ ਸੁਸਾਇਟੀ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਸਿਸਟਮ ਲਿਆਂਦਾ ਅਸੀਂ ਤਾਂ ਜੇ ਆਪਣੇ ਬੰਦੇ ਨੂੰ ਆਪਣੇ ਲਾਗੇ ਨਹੀਂ ਬਹਿਣ ਦੇਣਾ ਚਾਹੁੰਦੇ ਇੰਨੀ ਜਾਤ ਪ੍ਰਸਤੀ 'ਚ ਅੱਜ ਵੀ ਅਸੀਂ ਕਦੀ
ਜਾਤਾਂ ਦੇ ਵਿਰੁੱਧ ਕੋਈ ਵੱਡਾ ਮੁਹਿੰਮ ਛੇੜੀ ਆ, ਥੋੜ੍ਹੇ ਬਹੁਤ ਲੋਕਾਂ ਨੇ ਛੇੜੀ ਆ, ਮੁੜ ਕੇ ਦੱਬ ਕੇ ਉੱਥੇ ਦੇ ਉੱਥੇ ਪਹੁੰਚ ਗਏ, ਸਿੱਖਿਜ਼ਮ ਸਿੱਖ ਅਡਿਆਲੋਜੀ ਉੱਠੀ ਅਤੇ ਕਿੰਨੀ ਕਿੰਨੀ ਜਾਤ ਪ੍ਰਸਤੀ ਉਹਦੇ ਅੰਦਰ ਆ, ਕਿਹੜਾ ਉਹਦੇ ਵਿਰੁੱਧ? ਅਸੀਂ ਬਾਹਰ ਦੇ ਜਿਹੜੇ ਉੱਥੇ ਇਨਸਾਨ ਦੀ ਵੈਲਿਊ ਕੀ ਹੈ, ਅਸੀਂ ਖੁਦ ਆਪਣੇ ਆਪ ਜਿਹੜੇ ਬੈਠੀ ਇੱਥੇ ਗੱਲਾਂ ਕਰਦੇ ਹਾਂ, ਅਸੀਂ ਵੀ ਕਿਸੇ ਨੂੰ ਬੰਦਾ ਪੂਰਾ ਨਹੀਂ ਸਮਝਦੇ। ਇਸ ਕਰਕੇ ਜਦ ਤੱਕ ਸਾਡੀ ਸੁਸਾਇਟੀ ਦੇ ਵਿੱਚ ਬਰਾਬਰਤਾ ਜਾਤ ਪਾਤ ਤੋੜ ਕੇ, ਤੁਸੀਂ ਗਾਂ ਦੇ ਉੱਤੇ ਤਾਂ ਬੰਦੇ ਮਾਰ ਵੱਢਣ ਲਈ ਤਿਆਰ ਹੋ ਜਾਂਦੇ ਹਾਂ ਵੀ ਇੱਥੇ ਗਾਂ ਦਾ ਜਿਹੜਾ ਮੀਟ ਜਾ ਰਿਹਾ ਭਾਵੇਂ ਉਹ ਕਿਸੇ ਕੋਈ ਵੀ ਚੀਜ਼ ਦਾ ਮੀਟ ਹੋਵੇ। ਦੂਜੀ ਗੱਲ, ਧਰਮਾਂ ਦੇ ਨਾਂ 'ਤੇ ਅਸੀਂ ਸਿਰ ਵਢਾਉਣ ਲਈ ਤਿਆਰ ਹਾਂ, ਭਾਈ ਧਰਮ ਮੰਨੋ, ਧਰਮ ਜ਼ਰੂਰੀ, ਆਪੋ ਆਪਣਾ ਮੰਨੋ, ਤੁਸੀਂ ਇੱਕ ਦੂਜੇ ਨੂੰ ਕਿਉਂ ਮਾਰਨ ਲੱਗ ਪਏ? ਧਰਮ ਇਹ ਸਿਖਾਉਂਦਾ ਸਾਨੂੰ। ਇਸ ਕਰਕੇ ਸਾਡੀ ਮੈਂ ਇੰਨੀ ਗੱਲ, ਫੇਲਰ ਕਹਿੰਦਾ ਸਟੇਟ ਗਵਰਨਮੈਂਟ ਦਾ, ਸੈਂਟਰ ਗਵਰਨਮੈਂਟ ਦਾ, ਸੈਂਟਰ ਏਜੰਸੀ ਦਾ, ਸਟੇਟ ਏਜੰਸੀ ਦਾ, ਇਹ ਦੋਵਾਂ ਦਾ ਹੀ ਹੈ ਜਿਹੜੀ NDMC ਹੈ, ਦੋਵਾਂ ਦਾ ਫੇਲਰ ਹੈ। NDRF ਤੇ ਉਹਨਾਂ ਦੇ, ਉਹਨਾਂ ਦੀ ਹੈ, ਨੈਸ਼ਨਲ ਹੈ ਉਹ, ਤੇ ਕੋਈ ਸਟੇਟ ਦੀ ਨਹੀਂ ਹੈ, ਪਰ ਸਟੇਟ ਨੇ ਉਹਨਾਂ ਤੋਂ ਜਿਹੜੀ ਹੈ ਲੈਣੇ ਹੁੰਦੇ ਆ, ਇਜਾਜ਼ਤ ਲੈਣੀ ਹੁੰਦੀ ਆ, ਜਾਂ ਉਹਨਾਂ ਨੂੰ ਮੋਟੀਵੇਟ ਜਾਂ ਮੋਬਿਲਾਈਜ਼ ਕਰਨਾ ਹੁੰਦਾ, ਉਹ ਸਾਡੀ ਸਟੇਟ ਦੀ ਵੀ ਜ਼ਿੰਮੇਵਾਰੀ ਹੈਗੀ। ਠੀਕ ਹੈ, ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਜ਼ਿੰਮੇਵਾਰੀ ਸਾਰਿਆਂ ਦੀ ਹੈਗੀ ਹੈ, ਜ਼ਿੰਮੇਵਾਰੀ ਸਾਡੀ ਵੀ ਹੈਗੀ, ਮੀਡੀਆ ਦੀ ਵੀ ਹੈਗੀ ਹੈ, ਅਸੀਂ ਵੀ ਉਦੋਂ ਹੀ ਇਹਨਾਂ ਮੁੱਦਿਆਂ 'ਤੇ ਗੱਲ ਕਰਦੇ ਜਦੋਂ ਇਹੋ ਜਿਹਾ ਕੋਈ ਹਾਦਸਾ ਵਰਤਦਾ ਹੈਗਾ, ਵਾਪਰਦਾ ਹੈਗਾ। ਅਸੀਂ ਆਪਦੇ ਆਪ 'ਤੇ ਸਵਾਲ ਕਦੋਂ ਪੁੱਛਣ ਸ਼ੁਰੂ ਕਰਾਂਗੇ? ਜਦੋਂ ਅਸੀਂ ਆਪਦੇ ਆਪ ਤੋਂ ਸਵਾਲ ਪੁੱਛਣ ਸ਼ੁਰੂ ਕਰ ਦਾਂਗੇ, ਅਸੀਂ ਸਰਕਾਰਾਂ ਨੂੰ ਵੀ ਸਵਾਲ ਪੁੱਛਣਾ ਸ਼ੁਰੂ ਕਰ ਦਾਂਗੇ। ਆਪਦੇ ਆਪ ਤੋਂ ਸਵਾਲ ਪੁੱਛਣਾ ਸ਼ੁਰੂ ਕਰੋ। ਮੈਂ ਆਪਦੇ ਆਪ ਨੂੰ ਸਵਾਲ ਕੀਤਾ ਹੈਗਾ ਅਤੇ ਇਸ ਸਵਾਲ ਦਾ ਜਵਾਬ ਹੈ ਜਿਹੜਾ ਉਹ ਤੁਹਾਡੇ ਸਾਹਮਣੇ ਜਲਦੀ ਮੈਂ ਰੱਖੂੰਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਲੋਕਾਂ ਨਾਲ ਜੁੜੇ ਮੁੱਦੇ ਹੈਗੇ ਆ, ਗਰਾਊਂਡ ਨਾਲ ਜੁੜੇ ਮੁੱਦੇ ਹੈਗੇ ਆ, ਉਹਨਾਂ ਦੀ ਚਰਚਾ ਜ਼ਿਆਦਾ ਕੀਤੀ ਜਾਵੇ। ਇਹ ਪ੍ਰਿਟੀਕਾ ਲੋਕਾਂ ਨੇ ਬਿਆਨਬਾਜ਼ੀਆਂ ਕਰਨੀਆਂ, ਇਹਨਾਂ 'ਤੇ ਵੀ ਡਿਬੇਟ ਹੋਊਗੀ, ਪਰ ਉਹਦੀ ਰੇਸ਼ੋ ਥੋੜ੍ਹੀ ਵਧਾਵਾਂਗੇ। ਜਿਹੜੇ ਲੋਕ ਇੱਥੇ ਮੁੱਦੇ ਆ ਉਹਨਾਂ ਨੂੰ ਜ਼ਿਆਦਾ ਤਰਜੀਹ ਦੇਵਾਂਗੇ। ਮੇਰੇ ਤੋਂ ਵਾਪਸ ਆ ਰਿਹਾ ਸਵਾਲ, ਇੱਕ ਪੁੱਛ ਰਿਹਾ ਸੀ ਸਵਾਲ, ਅਸੀਂ ਇਹ ਪੁੱਛ ਰਹੇ ਹਾਂ ਫਤਿਹ ਦੀ ਮੌਤ ਦੇ ਨਾਲ ਮੁਲਕ 'ਚ ਹੋਰ ਕੀ ਮਰ ਗਿਆ? ਦੱਸੋ ਅਲਕ, ਮੈਂ ਇੱਕ ਸਵਾਲ ਛੱਡ ਕੇ ਗਿਆ ਸੀਗਾ ਇਸ ਤੋਂ ਪਹਿਲਾਂ। ਸਾਨੂੰ ਸਾਰਿਆਂ ਨੂੰ ਆਪਦੇ ਆਪ ਤੋਂ ਸਵਾਲ ਪੁੱਛਣੇ ਪੈਣਗੇ, ਅਸੀਂ ਕੀ ਕੀ ਸਵਾਲ ਪੁੱਛਣੇ ਆਪਦੇ ਆਪ ਨੂੰ? ਅਲਕ ਸਾਹਿਬ, ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਵੀ ਦੇਖੋ, ਜਿੱਥੋਂ ਤੱਕ ਮੈਂ ਮਹਿਸੂਸ ਕੀਤਾ ਪਿਛਲੇ ਕਈ ਸਾਲਾਂ ਤੋਂ, ਵੀ ਜਿਹੜਾ ਸਿਆਸੀ ਜਿਹੜਾ ਸਿਸਟਮ ਆ ਸਾਡਾ, ਉਹ ਵੋਟਾਂ ਲੈ ਕੇ ਆਪਣੇ ਆਪਣੇ AC ਕਮਰਿਆਂ 'ਚ ਤਾਂ ਆਪਣੇ ਸਿਸਟਮ 'ਚ ਰੁੱਝ ਜਾਂਦੇ ਆ। ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਕਿ ਉਹਨਾਂ ਦਾ ਆਪਣਾ ਹੀ ਇੱਕ ਅਲੱਗ ਹੋ ਜਾਂਦਾ ਸਿਸਟਮ, ਅਤੇ ਸਾਡੇ ਜਿਹੜੇ ਪਿੰਡਾਂ ਦੇ ਜਾਂ ਜਿਹੜੇ ਜਿੰਨੇ ਵੀ ਕਸਬੇ ਦੇ ਉੱਥੋਂ ਦੇ ਲੋਕਾਂ ਨੂੰ ਇੱਕ ਆਪਣੀਆਂ ਸੁਸਾਇਟੀਆਂ ਬਣਾ ਕੇ ਇਹ ਅਵੇਅਰਨੈਸ ਕਰਨੀ ਪਊਗੀ। ਹਰ ਤਰ੍ਹਾਂ ਦੀ ਇਕੱਲੀ ਇਹ ਅਵੇਅਰਨੈਸ ਨਹੀਂ, ਜਿਵੇਂ ਪਿੱਛੇ ਕਿਸੇ ਦਾ ਮੁੰਡਾ ਚੱਕ ਲਿਆ ਕਿਸੇ ਜਗ੍ਹਾ ਤੋਂ, ਕੋਈ ਕੁੜੀ ਚੱਕ ਕੇ ਲੈ ਜਾਂਦੇ ਆ ਕਿਤੇ ਜਗ੍ਹਾ 'ਤੇ, ਬੱਚੇ ਨਾਲ ਮਿਸਹੈਪਨ ਹੋ ਜਾਂਦਾ, ਕੋਈ ਐਕਸੀਡੈਂਟ ਹੁੰਦਾ ਨੀਅਰ ਬਾਈ, ਉੱਥੇ ਉਹਨਾਂ ਨੂੰ ਇਹ ਸਾਰਾ ਕੁਛ ਜਿਹੜਾ ਆਪਣੇ ਉੱਥੋਂ ਦੀਆਂ ਪੰਚਾਇਤਾਂ ਨੂੰ, ਉੱਥੋਂ ਦੇ ਲੋਕਾਂ ਨੂੰ ਇਸ ਤਰ੍ਹਾਂ ਦਾ ਸਿਸਟਮ ਬਣਾਉਣਾ ਪਊਗਾ, ਅਸੀਂ ਤਾਂ ਬਚਾਂਗੇ। ਅਦਰਵਾਈਜ਼ ਮੈਨੂੰ ਕੋਈ ਇਹਦਾ ਹੱਲ ਨਹੀਂ ਲੱਗਦਾ ਜੀ। ਡਾਕਟਰ ਵਿਕਰਮ ਬੇਦੀ, ਤੁਸੀਂ ਵੀ ਇਸ ਗੱਲ ਨਾਲ ਇਤਫਾਕ ਰੱਖਦੇ ਹੋ ਕਿ ਸੋਸ਼ਲ ਅਵੇਅਰਨੈਸ ਬਹੁਤ ਜ਼ਰੂਰੀ ਹੈਗੀ ਹੈ, ਸਰਕਾਰਾਂ ਤੋਂ ਕਹਿੰਦੇ ਵਿਸ਼ਵਾਸ ਉੱਠ ਗਿਆ ਹੈਗਾ, ਔਲਕ ਸਾਹਿਬ ਵੀ ਕਹਿ ਰਹੇ ਸੋਸ਼ਲ ਅਵੇਅਰਨੈਸ ਬਹੁਤ ਜ਼ਿਆਦਾ ਜ਼ਰੂਰੀ ਹੈ। ਸਰਵਾਈਵਲ ਆਫ ਦ ਫਿਟੈਸਟ ਮੈਂ ਕਹਿ ਸਕਦਾ ਕਿ ਜੇ ਇੱਦਾਂ ਦੀ ਕੋਈ ਚੀਜ਼ ਹੋ ਰਹੀ ਹੈ ਇਹਦੇ ਵਿੱਚ ਥੋੜ੍ਹਾ ਸਿਵਿਲ ਰਿਸਪੋਂਸੀਬਿਲਟੀਜ਼ ਵੀ ਆਉਂਦੀ ਹੈ। ਜਿਹੜੇ ਲੋਕਲ ਸੀਗੇ, ਹੁਣ ਇੰਸੀਡੈਂਟ ਤੋਂ ਬਾਅਦ ਇਹ ਗੱਲ ਹੋ ਰਹੀ ਹੈ ਕਿ ਇਹ ਚੀਜ਼ ਹੋ ਗਈ, ਠੀਕ ਹੈ, ਗਵਰਨਮੈਂਟ ਨੇ ਨਹੀਂ ਕੀਤਾ, ਐਟਲੀਸਟ ਉੱਥੇ ਦਾ ਜਿਹੜਾ ਕੋਈ ਲੋਕਲ ਅਥਾਰਿਟੀ ਹੈ ਉਹਨਾਂ ਨੂੰ ਕੋਈ ਪ੍ਰੀਵੈਂਟਿਵ ਸਰਵੇਲੈਂਸ ਹੁੰਦੀ ਹੈ ਇੱਕ ਨਾ, ਜਿਹੜਾ ਆਪਾਂ ਕਰਦੇ ਹਾਂ ਜਿਹਦੇ ਕਰਕੇ ਇਹ ਚੀਜ਼ਾਂ ਪ੍ਰੀਵੈਂਟ ਹੋ ਸਕਦੀ ਹੈ। ਹੁਣ ਉਹ ਇੰਨਾ ਥੱਲੇ ਸੀਗਾ, ਮੇ ਬੀ ਇਟ ਵਾਜ਼ ਵੈਰੀ ਡਿਫੀਕਲਟ ਟੂ ਗੈਟ ਦ ਬੇਬੀ ਆਊਟ, ਇਹ ਚੀਜ਼ਾਂ ਅੱਗੇ ਵੀ ਹੋ ਸਕਦੀ ਹੈ। ਆਪਾਂ ਜੇ ਉਹ ਗੱਲ ਕਰਾਂਗੇ ਕਿ ਹੁਣ ਸੈਂਟਰ ਦੀ ਹੈ ਜਾਂ ਇਹ ਸਟੇਟ ਦੀ ਪ੍ਰੋਬਲਮ ਹੈ, ਕੌਣ ਲੇਟ ਕੀਤਾ, ਆਈ ਡੋਂਟ ਥਿੰਕ ਕੋਈ ਇਹਦਾ ਆਨਸਰ ਮਿਲਣਾ। ਸਰਕਾਰ ਚੇਂਜ ਹੋ ਜਾਏਗੀ ਫਿਰ ਵੀ ਇਹ ਹੋਣਾ ਹੀ ਹੈ। ਮੇਨ ਗੱਲ ਹੈ ਇਹ ਸਾਡੇ ਪ੍ਰੀਵੈਂਸ਼ਨ ਤੌਰ 'ਤੇ ਇੱਦਾਂ ਦੇ ਮਿਸਹੈਪਸ ਕਿਵੇਂ ਠੀਕ ਹੋਣਾ। ਸੋ ਉਹ ਤਦ ਹੀ ਹੋਣਗੇ ਜੇ ਆਪਾਂ SOPs ਫੋਲੋ ਕਰਨਗੇ, ਜੇ ਆਪਾਂ ਗਾਈਡਲਾਈਨਸ ਫੋਲੋ ਕਰਾਂਗੇ, ਜਿਹੜੇ ਕੰਟਰੈਕਟਰਸ ਹੈ ਉਹਨਾਂ ਨੂੰ ਆਪਾਂ ਕਹਾਂਗੇ ਕਿ ਹਾਂ ਵੀ ਇਹਦੀ ਚੀਜ਼ ਦੇ ਸਿਕਿਉਰਿਟੀ ਅਤੇ ਹੈਲਥ ਹੈਜ਼ਰਡ ਨਹੀਂ ਹੋਣੇ ਚਾਹੀਦੇ। ਸੋ ਉਹ ਮੈਜ਼ਰ ਲੈਣੇ ਜ਼ਰੂਰੀ ਹੈ। KP ਸਿੰਘ ਉਹਦੀ ਕ੍ਰੀਮੇਸ਼ਨ ਕੀਤੀ ਬੱਚੇ ਦੀ, ਬਿਲਕੁਲ ਉਹਦੇ ਨਾਲ ਇੱਕ ਹੋਰ ਬੋਰਵੈਲ ਦਾ ਹੋਲ ਮਿਲੀ ਹੈਗੀ, ਲੋਕ ਬਹੁਤ ਗੁੱਸੇ 'ਚ, ਇਹ ਅੱਜ ਦੀ ਖਬਰ ਹੈਗੀ, ਉੱਥੇ ਮੀਡੀਆ ਨੇ ਜਾ ਕੇ ਉਹ ਦੇਖੀ ਹੈ। ਤੁਸੀਂ ਮੈਨੂੰ ਇਹ ਦੱਸੋ ਵੀ ਇਹ ਤਾਂ ਗੌਰਮੈਂਟ ਨਹੀਂ ਜਾ ਕੇ ਕਰ ਰਹੀ, ਇਹ ਤਾਂ ਕਿਸੇ ਨਾ ਕੋਈ ਕਿਸੇ ਕਿਸਮ ਦਾ, ਵੈਸੇ ਤਾਂ ਉਹਨਾਂ ਨੂੰ ਹੁਣ ਸਾਰਾ ਇਹ ਪੰਚਾਇਤਾਂ ਦੀ ਡਿਊਟੀ ਲਾਉਣ ਜਾਂ ਜਿਹੜੇ ਉਹਨਾਂ ਦੇ BDO ਜਾਂ ਹੋਰਨਾਂ ਦੀ ਡਿਊਟੀ ਲਾਉਣ ਔਰ ਅਕਾਊਂਟੇਬਿਲਟੀ ਬਣਾਉਣ ਕਿ ਘੱਟੋ-ਘੱਟ ਆਹ ਜਿਹੜੇ ਟ੍ਰੈਪ ਤੁਸੀਂ ਡੈਥ ਟ੍ਰੈਪ ਜਗ੍ਹਾ ਜਗ੍ਹਾ ਬਣਾ ਕੇ ਰੱਖ ਲਏ। ਅਕਾਊਂਟੇਬਿਲਟੀ ਤੁਸੀਂ ਗੱਲ ਕਰਦੇ ਹੋ, ਗ੍ਰਾਮ ਪੰਚਾਇਤਾਂ ਨੂੰ ਗ੍ਰਾਮ ਸਭਾ ਕਰਕੇ ਉੱਥੇ ਪੰਚਾਇਤਾਂ ਨੂੰ ਸਟਰੋਂਗ ਕਰਨਾ ਪਊਗਾ। ਅਸੀਂ ਸਭਾ ਵੀ ਨਹੀਂ ਕਰਦੇ, ਇਹ ਜ਼ਿੰਮੇਵਾਰੀਆਂ ਤੈਅ ਕਰਨੀਆਂ, ਅਸੀਂ ਪਾਵਰ ਤਾਂ ਵੰਡਦੇ ਨਹੀਂ ਪਏ, ਬਿਲਕੁਲ ਇੱਕ ਮੁੱਠੀ 'ਚ ਰੱਖਣਾ ਚਾਹੁੰਦੇ ਹਾਂ ਤਾਕਤ ਸਾਰੀ। ਬਿਲਕੁਲ ਜੇ ਵੋਟਾਂ ਦੀ ਰਾਜਨੀਤੀ ਨੇ ਲੋਕਾਂ ਨੂੰ ਇੰਨਾ ਦੁਫਾੜ ਕਰ ਦਿੱਤਾ ਹੋਇਆ, ਲੋਕੀ ਸੋਸ਼ਲ ਮੀਡੀਆ ਦੇ ਇੰਨਾ ਬਕੜਵਾ ਕਰਦੇ ਨੇ, ਇਹਨਾਂ ਨੂੰ ਇਕੱਠੇ ਕਿਵੇਂ ਹੋਣਗੇ ਜੀ? ਇਹ ਇਹਨਾਂ ਦੇ ਸਿਆਸੀਕਰਨ ਇੰਨਾ ਜ਼ਿਆਦਾ ਹੋ ਚੁੱਕਾ ਪਿੰਡਾਂ ਦੇ ਵਿੱਚ, ਲੋਕਾਂ ਦੀ ਆਪਸੀ ਭਾਈਚਾਰਕ ਸਾਂਝ ਖਤਮ ਹੋ ਚੁੱਕੀ ਹੈ। ਦੂਸਰੀ ਜਿਹੜੀ ਤੁਸੀਂ ਬਾਰ ਬਾਰ ਗੱਲ ਕਹਿ ਰਹੇ ਹੋ ਕਿ ਕਿੰਨਾ ਕੁਛ ਮਰ ਗਿਆ,
ਲੋਕਾਂ ਦੀ ਕੌਂਸ਼ੀਅਸ ਨੂੰ ਪ੍ਰਿਕ ਕੀਤਾ ਔਰ ਲੋਕ ਜਾਗਣਗੇ ਔਰ ਲੋਕ ਸਸ਼ਕਤ ਹੋਣਗੇ ਔਰ ਸੋਚਣਾ ਸ਼ੁਰੂ ਕਰ ਲੋਕ ਜਾਗਣਗੇ ਸਰਕਾਰ ਜਾਗੂਗੀ ਕਿ ਨਹੀਂ ਸਰਕਾਰ ਨੂੰ ਤਾਂ ਜਗਾਉਣਾ ਪਊ ਉਹ ਤੇ ਜਾਗੇ ਹੀ ਆ ਉਹ ਤੇ ਜਾਗਿਆਂ ਨੂੰ ਕੀ ਜਗਾਉਣਾ ਉਹ ਤੇ ਉਹਨਾਂ ਨੂੰ ਅਕਾਊਂਟੇਬਲ ਬਣਾਉਣਾ ਉਹ ਤੇ ਜਾਗ ਲਾਉਣੀ ਪਊ ਜੀ ਜਾਗ ਲਾਉਣੀ ਪਊ ਸਤਿੰਦਰ ਬੈਂਸ ਇੱਕ ਗੱਲ ਜਿਹੜੀ ਆਈ ਹੈ ਕਿ ਅਕਾਊਂਟੇਬਿਲਟੀ ਫਿਕਸ ਹੋਣੀ ਚਾਹੀਦੀ ਹੈ ਮੇਰਾ ਸਵਾਲ ਇਹ ਹੈਗਾ ਕਿ ਅਸੀਂ ਅਕਾਊਂਟੇਬਿਲਟੀ ਫਿਕਸ ਕਿਵੇਂ ਕਰਾਂਗੇ ਜਦੋਂ ਅਸੀਂ ਸੰਘੀ ਢਾਂਚੇ ਦਾ ਸੰਘ ਉੱਠਦੇ ਪਏ ਹੈਗੇ ਆ ਪਾਵਰ ਅਸੀਂ ਆਪਦੇ ਕੋਲ ਰੱਖਣਾ ਚਾਹੁੰਦੇ ਹਾਂ ਗ੍ਰਾਮ ਸਭਾਵਾਂ ਅਸੀਂ ਕਰਦੇ ਨਹੀਂ ਉਹਨਾਂ ਦੇ ਇਜਲਾਸ ਹੁੰਦੇ ਨਹੀਂਗੇ ਤੇ ਪਾਵਰ ਕਿਵੇਂ ਡਿਸਟ੍ਰੀਬਿਊਟ ਹੋਊਗੀ ਕਿਵੇਂ ਕਿਵੇਂ ਤਾਕਤਵਰ ਹੋਊਗਾ ਸਾਡਾ ਢਾਂਚਾ ਤਾਕਤਵਰ ਤਾਂ ਹੀ ਹੋਊਗਾ ਨਾ ਜੇ ਥੱਲੇ ਪੱਧਰ ਤੱਕ ਸਾਰੀ ਗੱਲ ਜਾਊਗੀ ਨਹੀਂ ਸਹੀ ਹੈ ਬਿਲਕੁਲ ਜਿਹੜਾ ਟੋਟਲ ਜਿਹੜਾ ਡੈਮੋਕ੍ਰੇਟਿਕ ਸਿਸਟਮ ਹੈ ਸਾਡਾ ਉਹ ਡਿਰੇਲ ਹੋਇਆ ਹੋਇਆ ਪੰਚਾਇਤਾਂ ਦੇ ਵਿੱਚ ਦੇਖੋ ਉੱਥੇ ਪਾਰਟੀਬਾਜ਼ੀ ਇੰਨੀ ਜ਼ਿਆਦਾ ਹੈ ਉੱਥੇ ਸਟੇਟ ਲੈਵਲ ਦੇ ਉੱਤੇ ਤੁਸੀਂ ਦੇਖ ਲਓ ਉੱਥੇ ਗਰੁੱਪਿਜ਼ਮ ਇੰਨਾ ਜ਼ਿਆਦਾ ਹੈਗਾ ਪੋਲੀਟੀਕਲ ਪਾਰਟੀਆਂ ਦੇ ਵਿੱਚ ਕੋਈ ਆਪਸ 'ਚ ਏਕਤਾ ਨਹੀਂ ਹੈਗੀ ਹੈ ਕਿਸੇ ਵੀ ਇਸ਼ੂ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਲੋੜ ਹੈਗੀ ਉਹ ਹੈਗੀ ਕੋਈ ਮੂਵਮੈਂਟ ਖੜੀ ਕਰਨ ਦੀ ਜੇ ਲੋਕਾਂ ਨੂੰ ਜਿਵੇਂ ਇਹਨਾਂ ਨੇ ਦਰਸ਼ਨ ਔਲਖ ਨੇ ਗੱਲ ਕੀਤੀ ਹੈ ਕਿ ਅਵੇਅਰਨੈਸ ਦੀ ਅਵੇਅਰਨੈਸ ਇਸ ਲੈਵਲ ਦੀ ਹੋਣੀ ਚਾਹੀਦੀ ਹੈ ਕਿ ਕੋਈ ਮੂਵਮੈਂਟ ਖੜੀ ਹੋਵੇ ਔਰ 5 ਸਾਲ ਜਿਵੇਂ ਅਸੀਂ ਸੜਕਾਂ 'ਤੇ ਪ੍ਰੋਟੈਸਟ ਕਰਦੇ ਹਾਂ ਸਰਕਾਰ ਦੇ ਖਿਲਾਫ਼ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ਼ ਲੜਦੇ ਹਾਂ ਉਹਨਾਂ ਉਹ ਗੁੱਸੇ ਨੂੰ ਜਿਉਂਦਾ ਰੱਖਣ ਉਸ ਗੁੱਸੇ ਨੂੰ ਲੈ ਕੇ ਵੋਟਾਂ ਪਾਉਣ ਜਦੋਂ ਵੋਟਾਂ ਪਾਉਣ ਦਾ ਟਾਈਮ ਹੁੰਦਾ ਬਦਕਿਸਮਤੀ ਸਾਡੀ ਇਹ ਆ ਕਿ ਉਦੋਂ ਅਸੀਂ ਦੇਖਦੇ ਸਾਡੀ ਜਾਤ ਦਾ ਕੈਂਡੀਡੇਟ ਹੈਗਾ ਕਿਹੜੇ ਧਰਮ ਦਾ ਬੰਦਾ ਹੈਗਾ ਉਹ ਸਾਰਾ ਕੁਛ ਭੁੱਲ ਕੇ ਤੁਸੀਂ 5 ਸਾਲ ਜੁੱਤੀਆਂ ਖਾਧੀਆਂ ਪੁਲਿਸ ਦੀਆਂ ਸਾਰਾ ਕੁਛ ਕੀਤਾ ਮੁੜ ਕੇ ਜਾ ਕੇ ਵੋਟ ਤੁਸੀਂ ਧਰਮ ਦੇ ਨਾਂ 'ਤੇ ਜਾਤ ਦੇ ਨਾਂ 'ਤੇ ਪਾਉਂਦੇ ਆ ਇਹ ਇੱਕ ਬਹੁਤ ਵੱਡੀ ਤ੍ਰਾਸਦੀ ਆ ਸਾਡੇ ਸਿਸਟਮ ਦੀ ਕਿ ਲੋਕਾਂ ਨੂੰ ਅਵੇਅਰ ਹੋਣਾ ਪਊਗਾ ਕਿ ਜੇ ਅਨਇੰਪਲੋਇਮੈਂਟ ਇੰਨੀ ਜ਼ਿਆਦਾ ਹੈਗੀ ਆ ਇੰਨੇ ਰੇਪ ਹੋ ਰਹੇ ਆ ਇੰਨਾ ਕੁਛ ਕ੍ਰਾਈਮ ਵੱਧ ਰਿਹਾ ਡਰੱਗ ਵਿਕ ਰਿਹਾ ਸਾਰਾ ਕੁਛ ਹੋ ਰਿਹਾ ਸੋਸਾਇਟੀ ਦੇ ਵਿੱਚ ਫਿਰ ਉਹਦੇ ਜ਼ਿੰਮੇਵਾਰ ਸਰਕਾਰ ਹੈ ਅਸੀਂ ਤੁਸੀਂ ਕਹੋ ਕਿ ਸੋਸਾਇਟੀ ਜਿਹੜੀ ਜ਼ਿੰਮੇਵਾਰ ਨਹੀਂ ਹੈਗੀ ਸੋਸਾਇਟੀ ਸਿਰਫ ਇੱਕ ਅਵੇਅਰਨੈਸ ਕਰ ਸਕਦੀ ਹੈ ਬਹੁਤ ਸਾਰੀਆਂ ਐਨ ਜੀ ਓਜ਼ ਲੱਗੀਆਂ ਹੋਈਆਂ ਪਿੰਡਾਂ 'ਚ ਜਾ ਕੇ ਤਾਂ ਉੱਥੇ ਬਹੁਤ ਸਪੋਰਟਸ ਕਲੱਬ ਬਣੇ ਹੋਏ ਆ ਐਨ ਜੀ ਓਜ਼ ਹੈਗੀਆਂ ਕੰਮ ਕਰ ਰਹੀਆਂ ਪਰ ਜਿਹੜੇ ਸਪਲਾਈ ਚੇਨ ਤੋੜਨਾ ਉਸ ਸਪਲਾਈ ਨਾ ਆਵੇ ਡਰੱਗਸ ਦਾ ਜਿਵੇਂ ਇਸ਼ੂ ਹੈ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਕਿ ਸਟੇਟ ਲੈਵਲ 'ਤੇ ਕ੍ਰੀਏਟ ਕੀਤੀਆਂ ਜਾਂਦੀਆਂ ਹੁਣ ਤੁਸੀਂ ਦੇਖੋ ਹਰ ਕੰਮ ਦੇ ਵਿੱਚ ਸ਼ਰਾਬ ਤੁਸੀਂ ਲੈ ਲਓ ਸ਼ਰਾਬ ਦੇ ਵਿੱਚ ਤੁਸੀਂ ਕਾਂਗਰਸ ਦੇ ਵੀ ਅਕਾਲੀ ਵੀ ਸਾਰੇ ਭਾਈਵਾਲ ਨੇ ਠੇਕੇ ਇਹਨਾਂ ਦੇ ਇਕੱਠੇ ਨੇ ਸਾਰਿਆਂ ਦੇ ਬਹੁਤ ਸਾਰੇ ਬਿਜ਼ਨਸ ਇਕੱਠੇ ਨੇ ਸੋ ਇਹ ਇੱਕ ਸੋਚਣਾ ਕਿ ਹੁਣ ਸਿਸਟਮ ਨੂੰ ਸੁਧਾਰਨਗੇ ਸਿਸਟਮ ਨੂੰ ਸੁਧਰੇਗਾ ਜਦੋਂ ਤੁਸੀਂ ਚੰਗੇ ਬੰਦੇ ਚੁਣਨੇ ਸ਼ੁਰੂ ਕਰੋਗੇ ਕੋਈ ਇਹਨਾਂ ਗੱਲਾਂ ਤੋਂ ਬਾਹਰ ਆਉਂਗੇ ਕਿ ਅਸੀਂ ਜੱਟਵਾਦ ਹੈ ਕੋਈ ਅਸੀਂ ਸ਼ਡਿਊਲ ਕਾਸਟ ਦੇ ਕੇ ਵੋਟ ਪਾਉਣੀ ਹੈ ਸੈਣੀ ਨੂੰ ਪਾਉਣੀ ਹੈ ਜੱਟ ਨੂੰ ਪਾਉਣੀ ਹੈ ਇਹ ਚੀਜ਼ਾਂ ਤੋਂ ਬਾਹਰ ਆ ਕੇ ਸਾਨੂੰ ਸਿਸਟਮ ਦੀ ਇੱਕ ਜਾਗਰੂਕਤਾ ਜਿਹੜੀ ਲੈਣੀ ਪੈਣੀ ਇਸ ਤਰ੍ਹਾਂ ਨਹੀਂ ਹੈਗਾ ਲੋਕਾਂ ਨੇ ਇੱਕ ਚਾਂਸ ਆਮ ਆਦਮੀ ਪਾਰਟੀ ਨੂੰ ਦਿੱਤਾ ਸਾਰਿਆਂ ਧਰਮਾਂ ਸਾਰੇ ਤਾਂ ਆਪਣੀ ਤੁਹਾਡੀ ਦੁੱਖ ਦੀ ਮੈਂ ਦੱਸਾਂ ਆਮ ਆਦਮੀ ਪਾਰਟੀ ਨੂੰ ਕੀ ਹੋਇਆ ਉਦੋਂ ਹੋਇਆ ਕੀ ਅਕਾਲੀਆਂ ਨਾਲ ਕਾਂਗਰਸ ਨੇ ਰਲ ਕੇ ਉਦੋਂ ਸਾਜ਼ਿਸ਼ ਕੀਤੀ ਹੈ ਮੋੜ ਦਾ ਐਉਂ ਨਹੀਂ ਫਿਰ ਉਹੀ ਮੂਵਮੈਂਟ ਲੋਕਾਂ ਨੂੰ ਖੜਾ ਹੋਣਾ ਪਿਆ ਸਾਰਾ ਦੋਸ਼ ਲੋਕਾਂ ਨੂੰ ਨਾ ਦੇ ਦਈਏ ਉਹਨਾਂ ਨੇ ਜਿਹੜੇ ਲੀਡਰਾਂ ਨੇ ਫਿਰ ਉਹਨਾਂ ਨੂੰ ਧੋਖਾ ਦੇਤਾ ਲੋਕਾਂ ਨੇ ਤੇ ਹੱਲਾ ਬੋਲਿਆ ਹੀ ਲੋਕਾਂ ਨੇ ਤੇ ਸਾਰੀਆਂ ਦੋਵਾਂ ਪਾਰਟੀਆਂ ਚੋਂ ਨਿਕਲ ਕੇ ਆਏ ਕਮਿਊਨਿਸਟਾਂ ਚੋਂ ਵੀ ਨਿਕਲ ਕੇ ਆਏ ਕਾਂਗਰਸ ਚੋਂ ਵੀ ਨਿਕਲ ਕੇ ਆਏ ਔਰ ਉਹਦੇ 'ਚ ਦੇਖੋ ਪੰਜਾਬ ਦੇ ਲੋਕ ਜਿਹੜੀ ਸਿੱਖ ਮੈਜੋਰਿਟੀ ਸਟੇਟ ਹੋਵੇ ਉਹ ਇੱਥੋਂ ਤੱਕ ਝੁਕੇ ਹੋਏ ਸੀਗੇ ਕਿ ਉਹ ਕੇਜਰੀਵਾਲ ਨੂੰ ਵੀ ਆਪਣਾ ਸੀਐਮ ਮੰਨਣ ਲਈ ਤਿਆਰ ਸੀਗੇ ਕਿ ਨਹੀਂ ਇਸ ਕਰਕੇ ਜਿਹੜਾ ਜਾਤ ਮੈਂ ਦੱਸਦਾ ਪ੍ਰੋਪੋਗੰਡਾ ਮਸ਼ੀਨਰੀ ਜਿਹੜੀ ਹੈ ਉਹਨੇ ਸਾਰਾ ਕਦੋਂ ਕੀਤਾ ਹੁਣ ਵੀ ਜੋ ਅੱਜ ਆ ਲੈਕਸ਼ਨ ਦੀ ਜਿਹੜੀ ਗੱਲ ਕਹਿ ਰਹੇ ਹੋ ਉਹ ਪ੍ਰੋਪੋਗੰਡਾ ਕੋਈ ਗਰਾਊਂਡ ਨਹੀਂ ਮੈਂ ਤੁਹਾਡੇ ਦੋਨਾਂ ਦੀ ਚਰਚਾ ਦੇ ਵਿੱਚ ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਆਇਆ ਦਰਸ਼ਨ ਔਲਖ ਤੁਸੀਂ ਜਵਾਬ ਦਿਓ ਇਹਦਾ ਦਰਸ਼ਨ ਔਲਖ ਪੰਜਾਬੀਆਂ ਦੀ ਅਣਖ ਤੇ ਵਾਰ ਹੋ ਰਿਹਾ ਬਹੁਤ ਵੱਡਾ ਜੀ ਅਣਖ ਤਾਂ ਮੈਨੂੰ ਲੱਗਦਾ ਖਤਮ ਕੀਤੀ ਜਾ ਰਹੀ ਹੈ ਮੈਂ ਇਸੇ ਫਤਿਹਵੀਰ ਦੀ ਮੌਤ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮੀਡੀਆ ਦੇ ਰਾਹੀਂ ਬੇਨਤੀ ਕਰਦਾ ਆਪਾਂ ਜਿੰਨਾ ਵੀ ਭਾਈਚਾਰਾ ਹੈਗਾ ਜਿਵੇਂ ਇਹਨਾਂ ਨੇ ਦੱਸਿਆ ਵੀ ਜਾਤਾਂ ਪਾਤਾਂ 'ਚ ਵੰਡਿਆ ਗਿਆ ਉਹਦੇ 'ਚੋਂ ਬਾਹਰ ਨਿਕਲ ਕੇ ਆਪਾਂ ਜੇ ਪੰਜਾਬ ਦੀ ਜਵਾਨੀ ਕਿਰਸਾਨੀ ਅਤੇ ਇੱਥੋਂ ਦਾ ਪਾਣੀ ਬਚਾ ਲਈਏ ਅੱਜ ਦੇ ਟਾਈਮ ਦੇ ਵਿੱਚ ਸਾਰਾ ਕੁਛ ਛੱਡ ਕੇ ਤਾਂ ਇਹ ਬੜੀ ਵੱਡੀ ਗੱਲ ਹੋਊਗੀ ਫਤਿਹਵੀਰ ਤੋਂ ਇੱਕ ਸਬਕ ਲੈ ਲਈਏ ਵੀ ਇਸ ਫਤਿਹਵੀਰ ਤਾਂ ਆਪਦੀ ਸ਼ਹਾਦਤ ਦੇ ਗਿਆ ਆਪਣੇ ਲਈ ਉਹਦੇ ਲਈ ਜਿੰਨਾ ਦੁੱਖ ਮੈਂ ਸੋਚਦਾ ਇੱਥੇ ਪੰਜਾਬ 'ਚ ਹੋਇਆ ਬਾਹਰ ਬੈਠਿਆਂ ਨੂੰ ਇਹ ਤੋਂ ਵੱਧ ਹੋਇਆ ਹਰ ਬੰਦੇ ਨੇ ਆਪਣੇ ਸੋਸ਼ਲ ਮੀਡੀਆ 'ਤੇ ਬਹੁਤ ਕੁਛ ਲਿਖਿਆ ਬੜਾ ਲਿਖਿਆ ਜਾ ਰਿਹਾ ਅਜੇ ਕੱਲ੍ਹ ਤੱਕ ਪਤਾ ਨਹੀਂ ਕੀ ਹੋਣਾ ਅਤੇ ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਇਹਨਾਂ ਚੀਜ਼ਾਂ 'ਚੋਂ ਨਿਕਲ ਕੇ ਜੇ ਬਚਾ ਸਕਦੇ ਤਾਂ ਬਚਾ ਲਈਏ ਜੀ ਇੱਕ ਆਖਰੀ ਕਮੈਂਟ ਮੈਨੂੰ ਤੁਹਾਡਾ ਸਾਰਾ ਚਾਹੀਦਾ ਡਾਕਟਰ ਬੇਦੀ ਫਤਿਹ ਦੀ ਮੌਤ ਤੋਂ ਬਾਅਦ ਅਸੀਂ ਕੋਈ ਜਾਗੇ ਬੜਾ ਮੁਸ਼ਕਿਲ ਸਵਾਲ ਹੈ ਇਹ ਪਹਿਲਾ ਇੰਸੀਡੈਂਟਸ ਨਹੀਂ ਹੈ ਕਾਫੀ ਹੋ ਚੁੱਕੇ ਹੈ ਆਏ ਇਹਦਾ ਇਹੀ ਜਵਾਬ ਹੈ ਕਿ ਆਏ ਹੋਪ ਆਪਾਂ ਜਾਗ ਜਾਈਏ ਮੈਨੂੰ ਇਹਦਾ ਨਹੀਂ ਲੱਗਦਾ ਕਿ ਆਪਾਂ ਇੰਨਾ ਜਾਗ ਗਏ ਹਾਂ ਇਹ ਟਾਈਮ ਹੀ ਦੱਸ ਪਾਏਗਾ ਟਾਈਮ ਦੱਸੂਗਾ ਬੈਂਸ ਜਾਗੀਆਂ ਸੀ ਤੁਸੀਂ ਦੇਖੋ ਉੱਥੇ ਇੱਕ ਹਾਈਲਾਈਟ ਸੀਗੀ ਬੜੀ ਜਿਹੜੀ ਤੁਸੀਂ ਨੋਟ ਕੀਤੀ ਹੋਣੀ ਹੈ ਉੱਥੇ ਪਿੰਡ ਦੇ ਵਿੱਚ ਮੀਡੀਆ ਦੇ ਖਿਲਾਫ਼ ਨਾਰੇ ਲੱਗੇ ਆ ਨੈਸ਼ਨਲ ਮੀਡੀਆ ਹਾਏ ਹਾਏ ਨੈਸ਼ਨਲ ਮੀਡੀਆ ਹਾਏ ਹਾਏ ਉਹਦਾ ਕੀ ਕਾਰਨ ਸੀਗਾ ਕਿ ਲੋਕਾਂ ਨੂੰ ਇਹ ਆਸ ਸੀਗੀ ਕਿ ਜੇ ਮੀਡੀਆ ਇਸ ਨੂੰ ਹਾਈਲਾਈਟ ਕਰਦਾ ਸ਼ਾਇਦ ਉਹ ਬਦਲ ਜਾਂਦਾ
ਤੋ ਉਹਦੇ ਕਰਕੇ ਇੱਕ ਤੁਸੀਂ ਦੇਖੋ ਪੰਜਾਬ ਦੇ ਚੈਨਲ ਸੀਗੇ ਜਿਹੜੇ ਉਹ ਤਾਂ ਇਹਨੂੰ ਕਰ ਰਹੇ ਸੀ, ਕਿਸੇ ਨੈਸ਼ਨਲ ਚੈਨਲ ਨੇ ਇਸ ਇਸ਼ੂ ਨੂੰ ਨਹੀਂ ਚੁੱਕਿਆ, ਲਾਸਟ ਦਿਨ ਦੇ ਉੱਤੇ ਇੱਕ ਚੈਨਲ ਨੇ ਕੀਤਾ। ਸੋ ਜਦੋਂ ਇੱਕ ਮੀਡੀਆ ਦੇ ਵਿੱਚ ਆਉਂਦੀ ਹੈ, ਜੇਕਰ ਲੋਕਾਂ ਨੂੰ ਬੜੀ ਆਸ ਬਣ ਗਈ ਹੈ ਕਿ ਜੇ ਹਾਈਲਾਈਟ ਹੋਏਗਾ ਤਾਂ ਸਾਡੀ ਗੱਲ ਸੁਣੀ ਜਾਏਗੀ, ਨਹੀਂ ਸੁਣੀ ਨਹੀਂ ਜਾਏਗੀ। ਸੋ ਸਿਸਟਮ ਇਹ ਤਾਂ ਗਰਕ ਗਿਆ ਹੈ ਕਿ ਹੁਣ ਇੱਕ ਜਿੱਦਾਂ ਆਪਾਂ ਕੇ ਜੁਡੀਸ਼ਰੀ ਹੈ, ਮੀਡੀਆ ਵੀ ਖੋਪ ਹੈਗੀ ਲੋਕਾਂ ਦੀ, ਔਰ ਮੀਡੀਆ ਨੂੰ ਬੜਾ ਪੋਜ਼ਿਟਿਵ ਰੋਲ ਕਰਨਾ ਚਾਹੀਦਾ। ਔਲਖ ਸਾਹਿਬ ਜਾਗੇ ਹਾਂ ਅਸੀਂ? ਬਿਲਕੁਲ ਨਹੀਂ ਜਾਗੇ ਜੀ, ਇਹਦੇ ਨਾਲ ਅਜੇ ਵੀ ਉੱਥੇ ਖੜੇ ਹਾਂ ਅਸੀਂ। ਮੈਨੂੰ ਤਾਂ ਲੱਗਦਾ ਵੀ ਵਿੱਚ ਫਸੇ ਬੈਠੇ ਹਾਂ ਅਸੀਂ ਸਾਰੇ ਇਸ ਟਾਈਮ, ਅਜੇ ਕੋਈ ਇਹਦਾ ਰਾਹ ਨਹੀਂ ਦਿਸ ਰਿਹਾ। ਰਸਮਜੀਤ ਸਿੰਘ ਅਸੀਂ ਭਾਵਕ ਜ਼ਿਆਦਾ ਹਾਂ, ਸਿੱਖ ਦੇ ਘੱਟ ਹਾਂ, ਔਰ ਸਟੇਟ ਦਾ ਕਬਜ਼ਾ ਲਾਸਟ ਬੰਦੇ ਤੱਕ ਇੰਨਾ ਜ਼ਬਰਦਸਤ ਆ ਕਿ ਉਹਨਾਂ ਪਿੰਡਾਂ ਵਿੱਚ ਵੀ ਧੜੇਬੰਦੀ ਕਰਕੇ ਉਹਨਾਂ ਦੇ ਕਬਜ਼ੇ ਕੀਤੇ ਹੋਏ ਆ। ਪੰਚਾਇਤਾਂ ਨੂੰ ਵੀ ਲੁੱਟਦੇ ਆ, ਪੰਚਾਇਤਾਂ ਨੂੰ ਵੀ ਇੱਕ ਨਿਊਟਰਲ ਆਪਣੇ ਤੌਰ 'ਤੇ ਕੰਮ ਨਹੀਂ ਕਰਨ ਦਿੰਦੇ, ਉਹ ਸਟੇਟ ਦਾ ਸਟੇਟ ਨੂੰ ਥੱਲੇ ਤੱਕ ਕਬਜ਼ਾ ਕੀਤਾ ਹੋਇਆ। ਔਰ ਇਹ ਔਰ ਫਿਰ ਸਿਵਲ ਸੁਸਾਇਟੀ ਜਿੱਥੋਂ ਕੋਈ ਰਜਿਸਟੈਂਸ, ਜਿੱਥੋਂ ਕੋਈ ਉਮੀਦ ਆਉਣੀ ਹੈ, ਉਹਨਾਂ ਨੂੰ ਇੰਨਾ ਲਤਾੜਿਆ, ਖਦੇੜਿਆ ਹੋਇਆ, ਵੰਡਿਆ ਹੋਇਆ, ਸਾਰੇ ਹਰ ਤਰੀਕੇ ਨਾਲ ਵੰਡਿਆ ਹੋਇਆ ਕਿ ਉਹਦੇ 'ਚੋਂ ਇੱਕ ਤਾਕਤ ਬਣ ਕੇ ਉੱਭਰਨੀ, ਜਿਹੜੀ ਕਿ ਇਹਨਾਂ ਨੂੰ ਅਕਾਊਂਟੇਬਲ ਬਣਾਏ, ਉਹ ਇੱਕ ਆਪਣੇ ਆਪ 'ਚ ਚੁਣੌਤੀ ਆ। ਪਰ ਮੈਂ ਇਹਦੇ ਆਪਟੀਮਿਸਟਿਕ ਬੰਦਾ ਹੈ, ਮੈਨੂੰ ਪਤਾ ਆ ਕਿ ਇੱਕ ਨਾ ਇੱਕ ਦਿਨ ਜਿੱਥੇ ਕਬੀਰ ਫਰੀਦ ਬਾਬਾ ਗੁਰੂ ਨਾਨਕ ਦੇਵ ਜੀ ਪੈਦਾ ਹੋਏ ਔਰ ਲਲਕਾਰੇ ਆ, ਜਿੱਥੇ ਗੁਰੂ ਗੋਬਿੰਦ ਸਿੰਘ ਪੈਦਾ ਹੋਏ ਜਿਸ ਧਰਤੀ 'ਤੇ, ਇੱਥੋਂ ਜ਼ਰੂਰ ਕੋਈ ਨਾ ਕੋਈ ਆਂਸਰ ਮਿਲੂਗਾ। ਚਲੋ ਬਹੁਤ ਧੰਨਵਾਦ ਰਸਮਜੀਤ ਸਿੰਘ ਤੁਹਾਡਾ, ਡਾਕਟਰ ਵਿਕਰਮ ਬੇਦੀ ਤੁਹਾਡਾ, ਬਹੁਤ ਧੰਨਵਾਦ ਦਰਸ਼ਨ ਵਾਲਾ ਤੁਹਾਡਾ, ਬਹੁਤ ਧੰਨਵਾਦ ਸਤਿੰਦਰ ਸਿੰਘ ਬੈਂਸ ਤੁਹਾਡਾ, ਬਹੁਤ ਧੰਨਵਾਦ ਫਤਿਹ ਦਾ ਗੁਨਾਹਗਾਰ ਕੌਣ, ਜਾਂਚ ਹੋਵੇਗੀ, ਜਾਂਚ ਤੋਂ ਬਾਅਦ ਕਈ ਚੀਜ਼ਾਂ ਦੱਸੀਆਂ ਜਾਣਗੀਆਂ, ਸ਼ਾਇਦ ਮੌਤ ਦਾ ਮੁੱਲ ਵੀ ਪਾਇਆ ਜਾਵੇਗਾ। ਪਰ ਸਵਾਲ ਇੱਕ ਹੈ, ਭਾਵਕ ਹੋਣ ਦੀ ਜ਼ਰੂਰਤ ਨਹੀਂ ਹੈਗੀ, ਜੇ ਤੁਸੀਂ ਭਾਵਕ ਹੋਗੇ ਤੁਸੀਂ ਕਮਜ਼ੋਰ ਹੋ ਜਾਓਗੇ, ਕਮਜ਼ੋਰ ਨਾ ਹੋਵੋ, ਆਪਣੀ ਅਣਖ ਨੂੰ ਜਗਾਓ ਅਤੇ ਇਹਨਾਂ ਸਰਕਾਰੀ ਸਿਸਟਮਾਂ ਦੇ ਖਿਲਾਫ਼ ਲੜਨ ਲਈ ਤਿਆਰ ਹੋ ਜਾਏ। ਲੜੋਗੇ ਨਹੀਂ ਤਾਂ ਫਿਰ ਫਤਿਹ ਵਾਂਗੂ ਹਾਰ ਜਾਓਗੇ। ਬਹੁਤ ਧੰਨਵਾਦ।